सारे सत्कार जो भैणा भरावां प्यार भरी सति श्री अकाल दे लो अरदास मालक तुहानू खुश रखे तंदुरुस्त देवे। आजो जुड़दे आ फिर तो गलबात करदे आ। अज बाली वड्डी मैं गल सुनी आ देखी आ और करनी आपां ने। हुण तक सुणदे आए आ वी गोलक चोर हुंदे आ पर पहली वारी अज गोलक चोर देखिया भी और इन्ना बेगैरत बेजलील देखिया कि वह मूहो कह रहा अपने कि हाँ मैं गोलक चोर हाँ मैनू कोई इतराज नहीं गा। हर बंदे नू चाहे वह दीप सिद्धू होवे चाहे लखा सधाणा होवे चाहे थली होवे चाहे अमृतपाल होवे चाहे जिहड़े बाहरले साडे भरा प्रबंधक कमेटियां है उन्होंने चवल तक शब्दों का संबोधन करता रहा। यह बंदा हर गल नू अपनी वड्डी जिहड़ी आपां कहीए जिहड़ी लुतरो है उहदे नाल संबोधन करना आ के हर एक नू गल पैणा। पर अज जो देखी वीडियो वायरल हुई क्योंकि कल परसों इस बंदे ने जिहड़ा कनेडा विच कुड़ी दे नाल ओह घटना हुई आ जिहड़ी परौंठी वाली गल सीगी भी परौंठी नहीं मिली गुत्ता मैं दो गुंदियां ते उदों बाद च बहुत लोगों ने बई किसे ने प्रबंधकां नू माड़ा किया किसे ने गुरु घरां नू माड़ा किया किसे ने गुरु घर दे प्रबंध नू माड़ा किया ते इस बंदे ने कोई कसर ही नहीं छड्डी मां दे पुत ने। इहनूं तां इन्नी कु जबान दे उत्तों जहर उग ली अपनी तों। रवि भाई सति श्री अकाल आ, सरजीत सिंह भाई सति श्री अकाल आ, जगसीत भाई सति श्री अकाल, सोनी भाई सति श्री अकाल आ। इन्ना जहर उगलिया बंदे ने कि इहनूं तां शर्म नहीं आई भोरा भी मैं गुरद्वारे प्रबंधां च रोटी खाना आ मैं गुरु घरां दे विच रह के सेवा कीती आ ते वी मेरे मूंह इह गल फबदी नहीं क्योंकि जिहड़े बंदे प्रबंधक हुंदे आ उहनूं पता हुंदा आ ते उह कदे सुरिंदर भाई सति श्री अकाल आ क्योंकि कई वारी उन्नी इक्कियां गल्लां जिहड़ियां हुंदियां गुरु घरां दे विच उह नप्पणियां पैंदियां आ। हुण इहदी वीडियो देखो सत्त साल पुराणी मूंह मन्नदा आपणे उह सरचैन भाई सति श्री अकाल, गुरदार भाई सति श्री अकाल, जगदेव भाई सति श्री अकाल के देखो कहिंदा सत्त साल पुराणी आ। देखो सत्त साल तक उस कमेटी ने उस प्रबंधक लोगों ने गुरविंदर गिल भाई सति श्री अकाल पर्दा पा के रखा इहदी गल दे उत्ते ते इस बंदे तो सत्त घंटे नहीं कढ़े गए उहनूं परौंठी नहीं मिलेगी और गड्डी जा के लाइव होगी मैं क्या भी यस ओके यस ये मैं क्या परौंठी लै ला परौंठी एक लै ली परौंठियां दो लै लियां परौंठियां पंज लै लियां। पर यह बंदा हैरानी आ हुई इस गल की बराबर भाई सति श्री अकाल, देव सिंह भाई सति श्री अकाल, बलविंदर भाई सति श्री अकाल के वह प्रबंधकों ने सत्त साल तक वीडियो वायरल नहीं की इहदी भी चल यार कोई नहीं गलती होगी गुस्ताखी होगी बंदे तो। पर यह बंदा सत्त घंटे नहीं कढ सकिया गा है सत्त घंटा वजदियां ने कमेटी के प्रबंधा से प्रबंधक सज्जनां दे उत्ते उदू बाद पता ही कोई नहीं की कुछ किया इहने। पर हैरानी हुई अज के जदों हुण लास्ट विच अपने मुंडे किसे पत्रकार ने गल की कहिंदा $5 सीगे पर मैं चक्के नहीं मैं चोरी नहीं किते वह मैनू किसे ने दिते सीगे अरदास कराई सीगी जां तां तूं कह अरदास कराई आ मैनू दिते आ अरदास करदा भी दसी उत्थे सब लोगों नूं पता है कि जदों आनंद साहब का पाठ चल रहा है उत्थे तूं कोई अरदास नहीं कर रहा सीगा कोई एडा दा गुरसिख नहीं होना गा जिहड़ा आनंद साहब के पाठ के विच अरदास कराऊगा मतलब कि जां तां भोग पै गया आ जां जदों आनंद साहब का पाठ पढ़िया जाता आ भी अरदास होने वाली आ इहदा सानूं समझ इन्नी क तां हैगी आ भावें चल नवें नवें आ दाढ़ी केस रखे आ पर इन्नी क समझ तां है कि सिखां दे घरे जम्मे आ इह तां आपां कह सकदे आ। सरजीत सिंह भाई जरूर कोशिश करांगे आपां, जरनैल सिंह भाई सति श्री अकाल आ, मनजीत सरना जी सति श्री अकाल क्योंकि इह तां पता है कि आनंद साहब चाहे अपने खुशी होवे चाहे गमी होवे आनंद साहब का पाठ तां होना ही होना आ होना भी इह अरदास तों पहलां आ। पर हुण की हो गया हुण इस बूटे ने ਉਹ ਬੂਟਾ ਕਰ ਦਿੱਤਾ ਮੰਨ ਲਾ ਕਹਿੰਦਾ ਬੂਟਾ ਗਾਲਾਂ ਕੱਢਦਾ ਆ ਬੂਟਾ ਇਕੱਲੀਆਂ ਗਾਲਾਂ ਨਹੀਂ ਕੱਢਦਾ ਬੂਟਾ ਗੋਲਖਾਂ ਚੋਂ ਪੈਸੇ ਵੀ ਕੱਢਦਾ ਆ ਬੂਟਾ ਇਲਜ਼ਾਮ ਵੀ ਲਾਉਂਦਾ ਆ ਕਹਿੰਦਾ ਮੈਨੂੰ ਖਾਲਿਸਤਾਨੀ ਬਦਨਾਮ ਕਰਨਾ ਚਾਹੁੰਦੇ ਆ ਉਹ ਭਰਾਵਾ ਅਸੀਂ ਖਾਲਿਸਤਾਨੀ ਥੋੜ੍ਹੀ ਆ ਵੀਡੀਓ ਤਾਂ ਅਸੀਂ ਪਾਈ ਆ ਮਤਲਬ ਤੂੰ ਗੁਰੂ ਦੀ ਗੋਲਖ ਚੋਂ ਪੈਸੇ ਚੱਕੇ ਤੇਰਾ ਮਨ ਲਲਚਾ ਜਾਵੇ ਉਹ ਇੱਕ ਵੀਡੀਓ ਨਹੀਂ ਹੁੰਦੀ ਆਡੀਓ ਹੁੰਦੀ ਆ ਦੇਖਾ ਜਾਏ ਮਨ ਲਲਚਾਏ ਰਹਾ ਨਾ ਜਾਏ ਤੂੰ ਤਾਂ ਡਾਲਰ ਦੇਖ ਕੇ ਮਨਾ ਤੇਰਾ ਤਾਂ ਮਨ ਲਲਚਾ ਗਿਆ ਸੁਲੱਖਣਾ ਭਾਈ ਸਤਿ ਸ਼੍ਰੀ ਅਕਾਲ ਅਮਰਤ ਬਾਬਾ ਸਤਿ ਸ਼੍ਰੀ ਅਕਾਲ ਆ ਪਾਲ ਪੰਜਾਬੀ ਵੀ ਸਤਿ ਸ਼੍ਰੀ ਅਕਾਲ ਜੀ ਰੇਸ਼ਮ ਵੀ ਸਤਿ ਸ਼੍ਰੀ ਅਕਾਲ ਆ ਸਿਖਦੇਵ ਸਿੱਧੂ ਭਾਈ ਸਤਿ ਸ਼੍ਰੀ ਅਕਾਲ ਕਿਉਂ ਕਿਉਂਕਿ ਤੇਰਾ ਤਾਂ ਮਨ ਲਲਚਾ ਗਿਆ ਤੇ ਤਾਂ ਰਿਹਾ ਨਹੀਂ ਗਿਆ ਗਾ ਫਿਰ ਤੂੰ ਕਹਿੰਦਾ ਕਿ ਮੈਨੂੰ ਚੋਰ ਨਾ ਕਹੋ ਆਹ ਮੈਨੂੰ ਤੱਕ ਰਿਕੁਐਸਟ ਵੀ ਆ ਗਈ ਆ ਬੂਟਾ ਗੋਲਕ ਚੋਰ ਹੁਣ ਬੂਟਾ ਤੇਰਾ ਕੀ ਗਿਆ
तेरा कुछ नहीं गया। फिर साडे प्रबंध बदनाम हो रहे आ, साडे जेडे ए लोक आ, क्योंकि वो गुड़ी ओदी परौठी का कुछ नहीं गया गा, उन्हें परौठी खा भी ली। पहली गल तो यह मां दियां परियां इहनू ए नहीं पता कि परौठा हुंदा है गुरु कच के परौठी हुंदी आ, है फिर यह कह क्योंकि परौठियां आए आ जाए, परौठी मैनू एक दित्ती मैं खा ली। गुरु पहले अपने जेडे हुण तुसीं मेरे नाल जिन्ने मेरे भरा आ है ना, मेरे उम्र दे ही आ, अपने मापिया ने यह सिखाया कि पुत गुरु घर जाए खाना कुछ नहीं, जे गुरु घर जाए कुछ खाना आ जां तां गोहक चोने पैसे पाउणे आ चाहे सेवा करनी आ। पर कदे ये नहीं कहा गया भी लड़के परौठी खानी आ, लड़के दुध पीना आ, लड़के उत्थे मक्को गुरु के घर कि घाटे होंगे आ, गुरु घर कोई घाटा नहीं हुंदा। लक्की भाई सत श्रीकाल, निर्मल सिंह भाई सत श्रीकाल, रजोत सिंह भाई सत श्रीकाल, रणजीत भाई सत श्रीकाल, क्यों क्योंकि गुरु घर कि घाटे होंगे आ, जिहड़ा सानू देण वाला घर बैठिया नू है उत्थे काहदे घाटे आ। पर इन्हां लोकां दे करके देखो अज साडी कौम साडी पंगत ते संगत अज कित्थे पई, लोकां नू जवाब दिंदे बाण सानू दे नहीं आ रहे। हुण जे देखा जावे इह कहिंदा कि मैनू लोड सीगी, है कहिंदा बई मैं अपने प्यो तों लए आ, इहनू कोई सवाल खड़ा करना कोई हक ही नहीं सीगा। पर जदों तूं लोकां नू कहिंदा चवल आ इह बशर्म आ इह कौम ते कलंक आ, ते बई फिर तूं की आ। अज तक ना दीप सिद्धू की गई जी वीडियो देखी, ना अमृतपाल की देखी, ना लखे सधाणे की देखी, है ना होर जो बोलता उन्हें ही देखी कदे। पर तू कहना वह कौम से कलंक आदा आ, वह मजिठी है, तू मजिठिया ने कहीं चिट्टा बेचता मजिठी का, तो मैं तो हम पूछ रहा भरावा तू सर्व करी जाना आ। पैवी भाई सत श्रीकाल आ, पर गुरविंदर भाई सत श्रीकाल जी, अम्मा भाई सत श्रीकाल आ, गुरविंदर भाई सत श्रीकाल, क्यों क्योंकि जेडे बंदे अज तक देखो कि ये कोई आप चलो लाइव कर दे, क्योंकि ये मौका नहीं छड़ते, ये भी मौका नहीं छड़ते गए, तो फिर आप सुखिया थोड़ी है रोज वैन ही पाने आप भी ये लई नज़ारा बूटिया का, है वह कहता तू कि बूटा आ तेरे एक पत्तर नहीं हैगा गा, पर इस बूटे करके अज एक पोस्ट पाई आ बघेल सिंह ने। बिंद भाई सत श्रीकाल, पवन बख्तौर भाई सत श्रीकाल, अमरीक भाई संधु भाई सत श्रीकाल, उन्हें की कहा आ कि लंगे लूलियां दी कलंक वध हुंदी आ, वह बहुत ज़्यादा तकलीफ दे शब्द आ, भावें उन्हें इहदे वास्ते लिखे आ। आकाश दी भाई सत श्रीकाल, दविंदर चाह भाई सत श्रीकाल, सुखविंदर भाई सत श्रीकाल, क्यों क्योंकि उन्हें इहनू संबोधन करदे आ, इहदे मौका उन्हूं मौका मिलिया कटाश करन दा, पर किन्ने होर लोकां दे दिल दुखे अज इहदे करके। पर इह बंदा एडा मैं देख, मैं तुसीं बहुत वड्डा प्रचार किया कहिंदा, मैं तां जदों पिछे जिहड़ियां वीडियो देखियां भगवान उत्ते, मैं तां बहुत तकड़ा कहिंदा बंदा वड्डा यार, कहिंदे इहदा कौम दा लीडर आ, कहिंदे मैं तो यह समझता सीगा, मैनू यह नहीं पता है भी यह पंजा पंजा रुपये में चक्की मारता फिरता है, मैं तो मेरे मन च बड़ी आनी, मैं भी यह बंदा बड़ी गलत ढलियां करता है, बड़ी जोरत वाला बंदा आ, वो मैंने बाद च ना ही पता लगा, मैं बाद च बूटा सिंह है, ये इन्हों को बूटा सिंह कहिंदे आ, वो तो मैं अज देखा बूटा सिंह किहड़े किहड़े गुल खलाउंदा है। मलकीत भाई सत श्रीकाल, क्यों क्योंकि किसी नूं चवल कहना इहदा खब्बिया तां काम आ, क्योंकि वह शब्द कदे किसी वास्ते ना बोलो जिहड़े आपां नहीं सुन सकते अपने वास्ते। हुण इहनू किसे ने चावल भी नहीं कहा गा, देख लो क्या किसे ने चावल, इहनू इहनू किसे ने माड़ा भी नहीं कहा, पर इह अपने मूँह ही कहिंदा कि हाँ वह मेरी वीडियो आ। वे फिर तू बड़ा भी तू तां तैनूं तां परमवीर चक्कर मिलना चाहिए आ, है तैनूं तां भारत रत्न मिलना चाहिए आ, किवें लोगों नूं तिड़के दस रहे कि मेरी वीडियो आ, तो फिर तू झूठ बोल रहा है, तू गुरु का अमृत छक के झूठ बोल रहा कि मैनू किसे ने अरदास कराई सीगी। जिहड़ा बंदा अरदास कराऊगा पंज रुपये मत्था टेकूगा, गोलक टेकू मत्था, वो तेरी जेब च पाऊगा तेरे हत्थ ही देगा। सारे लोग अरदास कराते हैं, कहते अज तक देखा कि गोलक जो मत्था टेकया हो, तो गोलक जो क्या चक ला भाई तू। ओंकार भाई सत श्रीकाल, जगतार भाई सत श्रीकाल, कुलदीप भाई सत श्रीकाल, क्यों क्योंकि जिन्हें अरदास कराई अपने भले की अपने परिवार की सुख शांति की, भाई वो सीधे पैसे देगा, अगला गोलक च क्यों पाऊगा, गोलक च क्यों रखूगा। आनंद साहब का पाठ चलद चलद कहीं अरदास कर ली भाई, जो अरदास पता बाद च होनी होनी है, तो फिर पर बूटिया अज तू मन, तू अज थली कह दिता है, अज तू थली जो चला गया भी थली ने मैं ऐ करता, थली ने यह सोच। सत साल उस कमेटी ने उन्हें प्रबंधकों ने सबर रखिया, भावें साढ़े एन आर आई भराई से, है पर तू जो उन्हें लीड़े लाने लग पाया, प्रबंधक कमेटियां इदा कर दया, रोटी नहीं दो दे दसियां, कुड़ी नूं जलील करता, कुड़ी की बदनामी करती, आ करफू वर्गिया ने कहता साढ़े दिल पाट गए साले, मणिपुर च इन्ना कुछ होया थोड़े दिल नहीं पाटे, हरियाणा च इन्ना कुछ हो गया गरीबों के घर तड़ते, है मुसलमान के हिंदू च भाईचारे में फर्क पाता, थोड़े दिल नहीं पाटे गए, है अज जो वह देखो रोटी नहीं मिली, परौठी नहीं मिली,
ਪਰੌਠੀ ਕਿਹੜੀ ਹੁੰਦੀ ਆ? ਮੈਨੂੰ ਹੁਣ ਤੱਕ ਇਹ ਨਹੀਂ ਸਮਝ ਆਈ ਕਿ ਜਾਂਦਾ ਪਰੌਠਾ ਹੁੰਦਾ ਆ, ਚਾਹੇ ਗੁਰੂ ਘਰੇ ਮਿੱਸਾ ਪ੍ਰਸ਼ਾਦਾ ਹੁੰਦਾ ਆ, ਚਾਹੇ ਲੰਗਰ ਦਾ ਪ੍ਰਸ਼ਾਦਾ ਹੁੰਦਾ ਆ, ਗੁਰੂ ਘਰੇ ਕਿਹੜੀ ਪਰੌਠੀ ਹੁੰਦੀ ਪਿਓ ਵਾਲੀ? ਹੈਂ, ਉਹ ਕਹੋ ਖਿੱਚੀਆਂ ਘਰੇ ਮਾਂ ਦੀਆਂ ਪਰੀਆਂ ਪਰੌਠੀਆਂ ਖਾਣ। ਚਲੋ ਠੀਕ ਆ, ਇੱਕ ਭਰਾ ਨੇ ਕਮੈਂਟ ਕੀਤਾ ਕੱਲ੍ਹ ਬਹੁਤ ਸੋਹਣਾ, ਕਹਿੰਦੇ ਦੋ ਦੋ ਤਿੰਨ ਤਿੰਨ ਗੁੱਤਾਂ ਗੁੰਦ ਲਈਆਂ ਅਤੇ ਜਦੋਂ ਪਰੌਠੀਆਂ ਨੇ ਦੋ ਪੱਕੀਆਂ। ਪੰਜਾਬੀ ਸਾਡੇ ਪੰਜਾਬੀ ਭੈਣ ਭਰਾ ਬੱਚੇ ਜਾਂਦੇ ਆ, ਸਾਡੇ ਪਹਿਲਾਂ ਵਾਲੇ ਭੈਣ ਭਰਾ ਵੀ ਗਏ ਆ, ਆਪਣੀਆਂ ਲੋੜਾਂ ਜ਼ਰੂਰਤਾਂ ਨਾਲ ਲੈ ਗਏ ਆ। ਦੇਖੋ ਉੱਥੇ ਵੀ ਮਹਿਲ ਪਾਏ, ਇੱਥੇ ਵੀ ਮਹਿਲ ਪਾਏ, ਪਰ ਕੀ ਇਹ ਕਿ ਉਹਨੇ ਗੁਰੂ ਜਗ੍ਹਾ ਲੰਗਰ ਰੱਖਿਆ ਗੁਰੂ ਘਰ ਪਾ ਕੇ ਦੇਵੇ? ਗੁਰੂ ਘਰ ਟਿਫਨ ਪੈ ਕੇ ਕਿਤੇ ਜਾਣ, ਗੁਰੂ ਘਰ ਨੂੰ ਖਾਣਾ ਮਿਲੇ? ਚਲੋ ਉਹ ਤੁਹਾਡੀ ਮਜਬੂਰੀ ਸਮਝਦੇ ਆ, ਤੁਹਾਡੇ ਹਾਲਾਤਾਂ ਨੂੰ ਸਮਝਦੇ ਆ ਵੀ ਸਾਡੇ ਭੈਣ ਭਰਾ ਆ, ਖੁਦਕੁਸ਼ੀਆਂ ਪਹਿਲਾਂ ਬਹੁਤ ਹੋ ਰਹੀਆਂ ਆ, ਸਾਡੇ ਬੱਚੇ ਆ ਕੇ ਗਲਤ ਸੰਗ ਦੇ ਪੈ ਰਹੇ ਆ, ਨਸ਼ਾ ਕਰ ਰਹੇ ਆ, ਹਾਰਟ ਅਟੈਕ ਨਾਲ ਮੌਤਾਂ ਬਹੁਤ ਹੋ ਰਹੀਆਂ। ਚਲੋ ਉਹ ਸਿਆਣੇ ਪ੍ਰਬੰਧਕ ਤੁਹਾਡੇ ਹੀ ਫਿਕਰ ਕਰਦੇ ਆ, ਤੁਹਾਡੇ ਨਾਲ ਖੜਨ ਦੀ ਕੋਸ਼ਿਸ਼ ਕਰਦੇ ਆ, ਕੋਰੋਨਾ 'ਚ ਕਿੰਨੀ ਤੁਹਾਡੀ ਮਦਦ ਕੀਤੀ ਆ, ਅਤੇ ਜੇ ਇੱਕ ਰੋਟੀ ਨਹੀਂ ਮਿਲੇਗੀ ਤਾਂ ਆਪਾਂ ਬਦਨਾਮੀ ਕਰ ਲਾ ਆਪੇ, ਅਤੇ ਬੂਟਾ ਸਿੰਘ ਵਰਗੇ ਬੰਦੇ ਤਾਂ ਉਹ ਆ ਬਾਈ। ਮਨਜੀਤ ਭਾਈ ਸਤਿ ਸ਼੍ਰੀ ਅਕਾਲ ਆ, ਕਾਕਾ ਬਾਈ ਸਤਿ ਸ਼੍ਰੀ ਅਕਾਲ ਜੀ, ਮਨਦੀਪ ਬਾਈ ਸਤਿ ਸ਼੍ਰੀ ਅਕਾਲ ਆ, ਗਿੱਲ ਸਾਹਿਬ ਸਤਿ ਸ਼੍ਰੀ ਅਕਾਲ, ਗੁਰਜੰਟ ਸਿੰਘ, ਗੁਰਜੀਤ ਸਿੰਘ ਖਾਲਸਾ ਬਾਈ ਸਤਿ ਸ਼੍ਰੀ ਅਕਾਲ। ਇਹ ਬੰਦੇ ਉਹ ਆ ਜਿਹੜੇ ਬਜ਼ੁਰਗ ਹੋ ਚੁੱਕੇ ਆ, ਹੁਣ ਦੱਸੋ ਬੂਟਾ ਸਿੰਘ ਵਰਗੇ ਬੰਦੇ ਨੇ ਜਿਹੜੇ ਸਿਆਣੇ ਪਿਆਣੇ ਬੰਦੇ ਆ, ਇਹ ਤੂੰ ਗਾਂਹ ਕੀ ਹੋਣਾ ਆ? ਸਮਝਾਉਣਾ ਸੀ ਜਾਂ ਗੱਲ ਨੂੰ ਠੰਡੇ ਪਾਉਣਾ ਸੀਗਾ ਵੀ ਭਾਈ ਕੋਈ ਨਹੀਂ, ਕੁੜੀਏ ਧੀਏ ਭੈਣੇ ਕੋਈ ਗੱਲ ਨਹੀਂ ਗੀ, ਇਹ ਹੋ ਜਾਂਦਾ ਆ, ਆਪਾਂ ਗੁਰੂ ਘਰ ਰੋਟੀ ਨਹੀਂ ਮਿਲਦੀ ਫਿਰ ਕੀ ਹੋ ਗਿਆ? ਕਈ ਬੰਦੇ ਸੇਵਾ ਕਰਦੇ ਆ, ਸੇਵਾ ਕਰਦੇ ਉਹਨਾਂ ਨੂੰ ਚਾਹ ਨਹੀਂ ਮਿਲਦੀ, ਰੋਟੀ ਨਹੀਂ ਮਿਲਦੀ, ਕਈ ਵਾਰੀ ਕੋਈ ਮੰਨ ਲਓ ਆਪਣੇ ਘਰੇ ਕੋਈ ਗੁਰੂ ਘਰ ਦੇ ਵਿੱਚ ਕੋਈ ਬਰਫੀ ਲੈ ਕੇ ਆਉਂਦਾ, ਲੱਡੂ ਲੈ ਕੇ ਆਉਂਦਾ, ਕਈ ਵਾਰੀ ਸੇਵਾ ਕਰਦੇ ਆ ਸੇਵਾ ਉਹਨੂੰ ਨਹੀਂ ਮਿਲਦੀ ਕਿਉਂਕਿ ਸੇਵਾ 'ਚ ਬਿਜ਼ੀ ਹੁੰਦੇ ਆ, ਜਿਹੜੇ ਮੇਰੇ ਕੇ ਵਿਹਲੇ ਹੁੰਦੇ ਉਹ ਖਾ ਜਾਂਦੇ ਆ। ਚਲੋ ਇਹ ਲੜੀ ਦਾ ਥੋੜ੍ਹੀ ਆ ਕੇ ਵੀਡੀਓ ਥੋੜ੍ਹੀ ਭੇਜਦੀਆਂ ਆ ਕੇ ਕਿ ਹਾਂਜੀ ਮੈਂ ਵੀਡੀਓ ਪਾਊਂਗਾ, ਮੈਨੂੰ ਤਾਂ ਇਹ ਪਰੌਠੀ ਨਹੀਂ ਮਿਲੀ, ਮੈਨੂੰ ਪਰੌਠਾ ਨਹੀਂ ਮਿਲਿਆ, ਕਿ ਉਹ ਜੇ ਇਹ ਜੇ ਪਰੌਠੇ ਜਿਹੜੇ ਆ ਬੂਟਾ ਸਿੰਘ ਵਰਗੇ ਪਰੌਠੇ ਆ, ਇਹ ਜੇ ਗੁਰੂ ਦੀ ਗੋਲਕ ਦੇ ਵਿੱਚੋਂ, ਚਲੋ ਗੁਰੂ ਦੀ ਗੋਲਕ ਹੈ ਗਰੀਬ ਦਾ ਮੂੰਹ ਆ, ਜਿਹੜੇ ਭਾਈ ਸੇਵਾ ਕਰਦੇ ਆ ਗੁਰੂ ਉਹਨਾਂ ਦੇ ਵਾਲੇ ਨਿਆਰੇ ਕਰ ਦਿੰਦਾ ਆ, ਗੁਰੂ ਕੁਛ ਨਹੀਂ ਛੱਡਦਾ ਲੁਕਾਉਂਦਾ ਕੁਛ ਵੀ ਹੈ, ਪਰ ਜਿਹੜੇ ਲੋਕ ਸਿੱਧੇ ਹੀ ਕਹਿਣ ਵੀ ਮੈਂ ਗੁਰੂ ਦੀ ਗੋਲ ਸਿੱਧੇ ਚੱਕ ਲਏ ਬਾਹਰ ਹੀ, ਹੇ ਤਾਂ ਗੁਰੂ ਦੀ ਗੋਲਕ ਵਿੱਚ ਗਏ ਨਹੀਂ ਤੇ ਬਾਹਰ ਹੀ ਚੱਕ ਕੇ, ਇਹ ਤਾਂ ਪੰਜ ਸੀਗੇ ਚਲੋ ਦਿਸ ਗਏ, ਖਬਰੇ ਕਿੰਨੇ ਪੰਜ ਇੱਦਾਂ ਦੇ ਹੋਣਗੇ, ਇੱਦਾਂ ਦੇ 50 ਹੋਣਗੇ, ਇੱਦਾਂ ਦੇ 100 ਹੋਣਗੇ ਜਿਹੜੇ ਚੱਕੇ ਹੋਣਗੇ। ਤੇ ਮੈਂ ਇਹਦਾ ਧੰਨਵਾਦ ਲਾਈਵ ਮੇਰਾ ਕੀ ਮਕਸਦ ਕਰਨ ਦਾ, ਅੱਜ ਮੈਂ ਉਹਨਾਂ ਭਰਾਵਾਂ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ ਜਿਹੜੇ ਪ੍ਰਬੰਧਕ ਕਮੇਟੀ ਵਿੱਚ ਜਿਨ੍ਹਾਂ ਨੇ 7 ਸਾਲ ਆਪਣੇ ਮੂੰਹ ਮੰਨਿਆ ਇਹ ਕਿ 7 ਸਾਲ ਪੁਰਾਣੀ ਵੀਡੀਓ ਆ, ਜਿਨ੍ਹਾਂ ਨੇ 7 ਸਾਲ ਵੀਡੀਓ ਨੂੰ ਕਿਤੇ ਲੀਕ ਨਹੀਂ ਕੀਤਾ ਗਾ, ਕਿਤੇ ਆਪਣਾ ਫਰਜ਼ ਸਮਝਿਆ। ਪਰ ਜਦੋਂ ਬੰਦਾ ਬੰਦੇ ਦੀ ਕਰਤੂਤ ਨਾ ਕਰੇ, ਜਦੋਂ ਪੂਰੀ ਕਮੇਟੀ ਨੂੰ, ਪੂਰੇ ਗੁਰੂ ਘਰ ਨੂੰ, ਸਾਡੀ ਮਰਿਆਦਾ ਨੂੰ ਤਾਰ ਤੇ ਰੱਖ ਦੇਵੇ, ਇਹਨਾਂ ਦਾ ਰੌਲਾ ਹੈ ਸੁਖਬੀਰ ਹੋਣਾ ਨਾਲ, ਇਹਦਾ ਰੌਲਾ ਹੈ ਮਜੀਠੀ ਹੋਣਾ ਨਾਲ, ਇਹਦਾ ਰੌਲਾ ਹੈ ਸ਼੍ਰੋਮਣੀ ਕਮੇਟੀ ਨਾਲ, ਇਹ ਭਾਈ ਉਹ ਸਾਰਾ ਕੁਝ ਭੁੱਲ ਭੁਲਾ ਕੇ, ਗੁਰਦੀਪ ਸਿੰਘ ਬਾਈ ਸਤਿ ਸ਼੍ਰੀ ਅਕਾਲ, ਬੁੱਢਾ ਬਾਈ ਸਤਿ ਸ਼੍ਰੀ ਅਕਾਲ ਆ, ਸੋਹਣ ਸਿੰਘ ਬਾਈ ਸਤਿ ਸ਼੍ਰੀ ਅਕਾਲ, ਇਹ ਸਾਰਾ ਕੁਝ ਭੁੱਲ ਕੇ ਰੌਲਾ ਕੀ ਸੁਖਬੀਰ ਨਾਲ ਈਗੋ ਦਾ ਆਇਆ, ਕਮੇਟੀ ਨਾਲ ਈਗੋ ਹੰਕਾਰ ਦਾ ਆਇਆ। ਪਰ ਕੀ ਜੇ ਗੁਰੂ ਦੇ ਘਰ ਆ, ਗੁਰੂ ਦੇ ਪ੍ਰਬੰਧਕ ਆ, ਉਹਦੇ ਸਵਾਲ ਖੜੇ ਕੀਤੇ ਜਾ ਰਹੇ ਆ? ਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਜਦੋਂ ਪੰਥ ਸਾਜਿਆ ਆ ਉਦੋਂ ਕੀ ਹੋ ਰਿਹਾ ਸੀਗਾ? ਉਦੋਂ ਔਰੰਗਜ਼ੇਬ ਕਹਿੰਦਾ ਸੀ ਕਿ ਮੈਂ ਇੱਕ ਕਰੂੰਗਾ, ਤੇ ਗੁਰੂ ਸਾਹਿਬ ਨੇ ਕਿਹਾ ਤੂੰ ਇੱਕ ਛੱਡ, ਇਹ 3 ਹੋਣੇ ਆ। ਤੇ ਗੁਰੂ ਸਾਹਿਬ ਨੇ ਇਹਨਾਂ ਦਾ ਹਿੰਦੂ ਧਰਮ ਵੀ ਬਚਾ ਕੇ ਦਿੱਤਾ, ਔਰ ਇੱਕ ਸਿੱਖ ਧਰਮ ਜਿਹੜਾ ਸ਼ੇਰਾਂ ਦਾ ਸਾਜਿਆ। ਅੱਜ ਇਹਨਾਂ ਲੋਕਾਂ ਨੇ ਸਾਡੀ ਕੌਮ, ਸਾਡੀ ਜਿਹੜੀ ਆ ਗੋਲਕ ਤੱਕ ਸੀਮਤ ਹੋ ਗਈ, ਜਿਹਨੂੰ ਮਰਜ਼ੀ ਪੁੱਛ ਲਓ ਇਹ ਗੋਲਕ ਤੇ ਕਬਜ਼ਾ ਜੀ, ਇਹ ਗੋਲਕ ਚੋਂ ਐਂ ਕਰਦੇ, ਗੋਲਕ ਤੋਂ ਗਾਂਹ ਨਹੀਂ ਵੱਧਦੇ, ਗੋਲਕਾਂ ਪਿੱਛੇ ਪੱਗਾਂ ਲਾ ਦਿੰਦੇ ਆ। ਦੇਖੋ ਕਿੰਨੀਆਂ ਬੇਪਤੀਆਂ ਹੋਈਆਂ ਜੈਤੋ ਦੇ ਵਿੱਚ, ਕੀ ਕਹੀਏ, ਕਿਹਦੇ ਕੋਲ ਜਾ ਕੇ ਰੋਈਏ? ਜਦੋਂ ਸਾਰੇ ਹੀ ਇੱਦਾਂ ਦੇ ਹੋਣਗੇ ਤੇ ਕਿਸੇ ਨੂੰ ਕੀ ਕਹਿਣਾ ਭਾਈ ਆਪਾਂ ਨੇ? ਬੂਟਾ ਸਿੰਘ ਵਰਗੇ ਬੰਦੇ ਜਿਹੜੇ ਅੱਜ ਤੁਹਾਡੇ ਸਾਹਮਣੇ ਫੜੇ ਗਏ ਆ, ਜੇ ਰੱਬ ਨਾ ਕਰੇ ਕੱਲ ਨੂੰ ਕਦੇ ਚੰਗੇ ਪ੍ਰਬੰਧ ਵਿੱਚ ਆ ਜਾਣ, ਇਹਨਾਂ ਕੋਲੇ ਵੱਡੇ ਖਜ਼ਾਨੀਆਂ ਚਾਬੀਆਂ ਮਿਲ ਜਾਣ, ਇਹਨਾਂ ਕੋਲੇ ਆ ਜਾਏ ਕਦੇ ਖੁਦ ਮੁਖਤਿਆਰੀ, ਫਿਰ ਇਹ ਕੀ ਕਰਨਗੇ ਭਾਈ? ਆਪਾਂ ਤਾਂ ਹੁਣ ਤੱਕ ਸੁਣਦੇ ਆਏ ਨਾ ਵੀ ਇਹ ਗੋਲਕ ਚੋਰ ਆ, ਇਹ ਆਹ ਤਾਂ ਦੇਖ ਲਈ ਅੱਖੀ। ਇਸ ਬੰਦੇ ਨੂੰ ਚਾਹੀਦਾ ਕਿ ਅੱਜ ਤੋਂ ਬਾਅਦ ਸਿੱਖ ਧਰਮ ਉੱਤੇ, ਸਿੱਖ ਕੌਮ ਉੱਤੇ, ਸਿੱਖ ਦੀ ਗੋਲ, ਗੁਰੂ ਦੀ ਗੋਲਕ ਉੱਤੇ, ਕਿ ਸਾਡੇ ਜਿਹੜੇ ਚੱਲਦੇ ਪ੍ਰਬੰਧਾਂ ਉੱਤੇ, ਜੇ ਤਾਂ ਪਿਓ ਦਾ ਪੁੱਤ ਹੋਇਆ ਅਸਲੇ ਦਾ ਕਿਸੇ ਖਾਨਦਾਨ ਦਾ ਤੇ ਬੋਲਦਾ ਨੀਗਾ। ਪਰ ਉਹ ਬਸ਼ਰਮ ਬੰਦਾ ਮੈਨੂੰ ਅੱਜ ਵੀ ਮੈਂ ਬੋਲਦਾ ਸੁਣਿਆ, ਉਹ ਕਹਿੰਦਾ ਮੈਨੂੰ ਖਾਲਸਾ ਨਹੀਂ ਬਦਨਾਮ ਕਰਦੇ ਆ। ਇੱਥੇ ਖਾਲਸਾ ਨਹੀਂ ਕਿੱਥੋਂ ਆ ਗਏ ਭਾਈ? ਮਤਲਬ ਖਾਲਿਸਤਾਨੀ ਹੁੰਦੇ ਕਿੱਦਾਂ ਦੇ ਆ? ਇਹ ਵੀ ਦੱਸੋ ਨਾ ਵੀ ਜਿਹੜੇ ਸੱਚ ਬੋਲਣ ਉਹ ਖਾਲਿਸਤਾਨੀ ਹੁੰਦੇ ਆ, ਜਿਹੜੇ ਚੋਰੀ ਰੋਕਣ ਉਹ ਖਾਲਿਸਤਾਨੀ ਹੁੰਦੇ ਆ, ਹੈ? ਜਗਰਾਜ ਸਿੰਘ ਬਾਬੇ ਸਤਿ ਸ਼੍ਰੀ ਅਕਾਲ।
ਉਹ ਬਾਈ ਸੁਖਵਿੰਦਰ ਸਿੰਘ ਲੰਗੜੇ ਲੂਲੇ ਵੀ ਆਪਣੇ ਭਰਾ ਹੁੰਦੇ ਆ, ਕਿੱਦਾਂ ਦੱਸਾਂ ਮੈਨੂੰ ਉਹ ਹਰਾਮ ਦੇ ਕਿੱਦਾਂ ਹੁੰਦੇ ਆ? ਹੈ ਜੇ ਤੇਰੇ ਘਰੇ ਕੋਈ ਭਰਾਵਾ ਕੋਈ ਅਪਾਹਜ ਨਹੀਂ ਜੰਮਿਆਗਾ ਜਾਂ ਕੋਈ ਤੇਰੀ ਮਾਂ ਨੇ ਜਾਂ ਭੈਣ ਨੇ ਨਹੀਂ ਜੰਮਿਆਗਾ ਤੇ ਕਿਉਂ ਸਾਰੇ ਸਮਾਜ ਨੂੰ ਗਾਲ ਕੱਢਦਾ ਆ? ਗੁਰੂ ਦੇ ਸ਼ਰੀਕ ਨਹੀਂ ਬਣੀਦਾ, ਰੱਬ ਦੇ ਸ਼ਰੀਕ ਨਹੀਂ ਬਣੀਦਾ, ਪਰਮਾਤਮਾ ਕਿਤੇ ਕਿਤੇ ਸੱਚੇ ਪਾਤਸ਼ਾਹ ਕਿਤੇ ਕੋਈ ਸਜ਼ਾ ਦਿੰਦਾ ਹੈ ਕਿਸੇ ਕਰਮਾਂ ਦੀ, ਕਿਤੇ ਡਾਕਟਰ ਕਿਸੇ ਕਰਮਾਂ ਦੀ ਸਜ਼ਾ ਦੇ ਦਿੰਦੇ ਆ, ਕਿਸੇ ਬਰਾਦਰੀ ਬਾਰੇ ਕਿਸੇ ਜਾਤ ਬਾਰੇ। ਕੌਣ ਚਾਹੁੰਦਾ ਕਿ ਮੈਂ ਲੰਗੜਾ ਹੋਵਾਂ? ਕੌਣ ਕਹਿੰਦਾ ਮੈਂ ਲੂੰਗਾ ਹੋਵਾਂ? ਕੌਣ ਚਾਹੁੰਦਾ ਆ? ਮੇਰੇ ਆ ਤੂੰ ਜਿਹੜਾ ਕਮੈਂਟ ਲਿਖਦਾ ਮੇਰਾ ਹੱਥ ਬੰਨੇ ਦੇਖ, ਮੇਰਾ ਭਰਾ ਹੱਥ ਬੰਨ ਕਹਿੰਦਾ ਮੈਂ ਇੱਦਾਂ ਦੀ ਸ਼ਬਦਾਵਲੀ ਨਾ ਵਰਤੋ, ਦੂਜੇ ਵੀ ਸਮਾਜ 'ਚ ਰਹਿੰਦੇ ਆ, ਆਪਾਂ ਕਹੋਂਗੇ ਕਿਸੇ ਨੂੰ ਬਈ ਆਪਣੇ ਦੋ ਲੱਤਾਂ ਸਹੀ ਸਲਾਮਤ ਆ, ਅਤੇ ਆਪਾਂ ਕਿਹੜੇ ਬੰਨੇ ਅਪਾਹਜ ਨਹੀਂ ਹੈਗੇ? ਇਹ ਵੀ ਤਾਂ ਹੁਣ ਦੇਖੋ ਇਹਦੀ ਮੈਂ ਸਰੀਰ ਦੀ ਅਪਾਹਜ ਕਹਾਉਣੀ ਕਹਿੰਦਾ ਮੈਂ ਨਾ ਮੈਂ ਗਿਣਾ, ਮੈਂ ਜਿਹੜੀ ਮਾਨਸਿਕਤਾ ਵੱਲੋਂ ਅਪਾਹਜ ਮੈਂ ਉਹ 'ਤੇ ਗੱਲ ਕੀਤੀ, ਮੈਂ ਤੁਸੀਂ ਮੇਰੇ ਗੱਲ ਨਹੀਂ ਕਰਦਾ ਬਾਈ। ਕੁੱਕਾ ਬਾਈ ਸਤਿ ਸ਼੍ਰੀ ਅਕਾਲ, ਨਿੱਕ ਬਾਈ ਬਾਈ ਸਤਿ ਸ਼੍ਰੀ ਅਕਾਲ ਆ, ਬਿੱਲਾ ਬਰਾੜ ਸਾਹਿਬ ਸਤਿ ਸ਼੍ਰੀ ਅਕਾਲ ਆ, ਮੱਖਣ ਸਿੰਘ ਬਾਈ ਸਤਿ ਸ਼੍ਰੀ ਅਕਾਲ ਆ, ਕਿਸੇ ਮੇਰੀ ਹੱਥ ਬੰਨ ਕੇ ਬੇਨਤੀ ਹੈ ਵੀਰੇ ਮੇਰੀ ਲਾਈਫ 'ਤੇ ਇੱਦਾਂ ਦਾ ਕਮੈਂਟ ਨਾ ਕਰੋ ਕਿ ਕਿਸੇ ਦੀ ਮਾਂ ਨੂੰ ਸ਼ਰਮਿੰਦਾ ਹੋਣਾ ਪਵੇ, ਕਿਸੇ ਦੀ ਭੈਣ ਨੂੰ ਸ਼ਰਮਿੰਦਾ ਹੋਣਾ ਪਵੇ, ਜਾਂ ਕਿ ਭਰਾ ਨੂੰ ਸ਼ਰਮਿੰਦਾ ਹੋਣਾ ਪਵੇ। ਮੈਂ ਤਾਂ ਪਹਿਲਾਂ ਗੱਲ ਕੀਤੀ ਚਾਚੇ ਬਘੇਲ ਸਿੰਘ ਦੀ ਕਿ ਕਿੱਡੇ ਸਿਆਣੇ ਬੰਦੇ ਤੇ ਦੇਖੋ ਤੁਸੀਂ ਇਹ ਸ਼ਬਦਾਵਲੀ ਹੋਣੀ ਬੋਲ ਸਕਦੇ ਆ। ਇਹ ਜੇ ਇਹ ਦੇਖੋ ਜੈਤੋ ਵਾਲੇ ਮੋਰਚੇ 'ਚ ਜੋ ਕੁਝ ਹੋਇਆ ਸੀ ਉਹ ਫਿਰ ਕੌਣ ਸੀਗੇ? ਹੈਂ ਜੋ ਬਰਗਾੜੀ 'ਚੋਂ ਭੱਜੇ ਸੀ ਉਹ ਕੌਣ ਸੀਗੇ? ਆਪਾਂ ਕਿਸੇ ਨੂੰ ਇੱਦਾਂ ਨਹੀਂ ਕਹਿ ਸਕਦੇ ਗੇ, ਪਰ ਉਹ ਕਿਉਂਕਿ ਗਲਤੀ ਤਾਂ ਮਿੱਥੋਂ ਹੋ ਗਈ ਆ ਕਿ ਇਹ ਕਿਹੜਾ ਮੁੱਦਾ ਜਿਹਦੇ ਮੈਂ ਲਾਈਵ ਕਰਨ ਲੱਗਾ। ਪਰ ਮੈਂ ਕਿਉਂਕਿ ਮੈਨੂੰ ਇਹ ਸੀਗਾ ਕਿ ਮੈਂ ਆਪਣੇ ਇਹਨਾਂ ਲੋਕਾਂ ਦੀ ਗੱਲ ਤਾਂ ਕਰਾਂ, ਇਹ ਕਿਸੇ ਨੂੰ ਚਵਲ ਦੱਸਦੇ ਕਿਸੇ ਨੂੰ ਕੁਛ ਦੱਸਦੇ ਆ, ਪਰ ਇੱਦਾਂ ਦਾ ਮਨ ਨਾ ਦਿਖਾਓ ਮੇਰੇ ਭਰਾ, ਨਾ ਕਿਸੇ ਦੀ ਗੱਲ ਕਰੋ ਯਾਰ। ਦੇਖੋ ਆਪਾਂ ਉਹ ਚਲੋ ਸਰੀਰ ਦੀ ਮਹਾਰਾਜ ਨੇ ਕੋਈ ਉਹਨੂੰ ਕਸ਼ਟ ਪਾਇਆ ਕੋਈ ਦਿੱਤਾ, ਆਪਾਂ ਉਹ 'ਤੇ ਨਹੀਂ ਕੋਈ ਗੱਲ ਕਰ ਸਕਦੇ। ਦੇਖੋ ਤੁਸੀਂ ਇਹ ਦੇਖੋ, ਪਰ ਇਹ ਆਪਾਂ ਇਹ 'ਤੇ ਗੱਲ ਕਰੋ ਜਿਵੇਂ ਆ ਗੁਰਜੀਤ ਸਿੰਘ ਖਾਲਸਾ ਲਿਖਦੇ ਆ, ਇੱਕ ਬੰਨੇ ਦੇਖੋ ਉਹ ਯੋਧੇ ਬਾਬਾ ਬੰਦਾ ਸਿੰਘ ਬਹਾਦਰ ਵਰਗੇ ਜਿਹਦੇ ਸਾਰੇ ਜਰਨੈਲ ਹੈ ਕਤਲ ਕਰਕੇ ਸ਼ਹੀਦ ਕਰਕੇ ਨੇਜਾਂ ਦੇ ਟੰਗ ਦਿੱਤੇ, ਉਹਦੇ ਪੁੱਤਰਾਂ ਕੱਢ ਕੇ ਕਾਲਜਾ ਦਹਿਲ ਉਹਦੇ ਮੂੰਹ 'ਚ ਪਾਤਾ, ਅੱਖਾਂ ਕੱਢ ਦਿੱਤੀਆਂ, ਉਹਦੇ ਪੁੱਤ ਦੇ ਖੂਨ ਦੇ ਛੱਟੇ ਹੋਈਆਂ ਅੱਖਾਂ ਦੇ ਮਾਰੇ ਗਏ। ਇਹ ਜੇ ਯੋਧੇ ਜਿਹਨੇ ਦੇਖੋ ਬੰਦ ਕਟਵਾਇਆ, ਹੈ ਚਰਖੜੀਆਂ 'ਤੇ ਚੜ੍ਹੇ, ਡੇਗਾਂ 'ਚ ਉਬਾਲੇ, ਹੈ ਦੇਖੋ ਅੱਗ ਲਾ ਕੇ ਰੂੰ ਨਾਲ ਸਾੜੇ, ਅਤੇ ਕੀ ਕੁਛ ਸਾਡੀ ਕੌਮ ਨੇ ਝੱਲਿਆ ਆ। ਆਪਾਂ ਉਹ ਕੌਮ ਦੇ ਉਸ ਕੌਮ ਦੇ ਗਾਂ ਅੱਗੇ ਜਾ ਕੇ ਆਪਾਂ ਸੱਚੇ ਪਾਤਸ਼ਾਹ ਪਰਮਾਤਮਾ ਨੇ ਗਾਂ ਸਾਡੀ ਅਣਸਵੰਸ ਤੋਰੀ ਆ। ਆਪਾਂ ਆਪਣੇ ਬਾਬਿਆਂ ਦੇ ਇਤਿਹਾਸ ਨੂੰ ਭੁੱਲ ਕੇ ਆਪਾਂ ਕਿੱਥੇ ਹੁੰਦੀ ਕਿੱਥੇ ਪਹੁੰਚਣਾ ਆ? ਸਾਡੇ ਵਰਗੇ ਅਤੇ ਜਿਹੜੇ ਬਾਕੀ ਜਿਹੜੇ ਹਲੇ ਪ੍ਰਚਾਰਕ ਆ ਜਾਂ ਹੋਰ ਆ ਉਹਨਾਂ ਲੋਕਾਂ ਨੇ ਕਿੱਥੇ ਪਹੁੰਚਣਾ ਆ? ਜਿੱਥੇ ਦੋ ਖੜਨ ਪਿੱਠਾਂ ਜੋੜ ਕੇ ਖੜ ਜਾਣ ਕਿ ਕਹਿਣ ਖਾਲਸੇ ਦਾ ਰਾਜ ਆ ਗਿਆ, ਕਿੱਦਾਂ ਭੁੱਲ ਸਕਦੇ ਗੱਜ ਸਿੰਘ ਬੋਤਾ ਸਿੰਘ? ਅੱਜ ਜਾ ਸਕਦੇ ਇੱਥੇ? ਇਹਨਾਂ 'ਚੋਂ ਕੋਈ ਜੰਮ ਸਕਦਾ ਆ? ਪਰ ਕਿਉਂ? ਕਿਉਂਕਿ ਅੱਜ ਸਾਨੂੰ ਸਵਾਰਥ ਪਿਆਰੇ, ਅੱਜ ਕੁਰਸੀਆਂ ਪਿਆਰੀਆਂ, ਅੱਜ ਚੌਧਰਾਂ ਪਿਆਰੀਆਂ ਆ। ਅੱਜ ਮਾੜੀ ਕਿਸੇ ਨੂੰ ਚੌਧਰ ਮਿਲ ਜਾਵੇ ਅਗਲਾ ਸਾਰਾ ਕੁਝ ਭੁੱਲ ਜਾਂਦਾ ਆ, ਆਹ ਤੁਹਾਡੇ ਸਾਹਮਣੇ ਹੋ ਰਿਹਾ ਆ। ਪਰ ਆਪਾਂ ਉਹ ਗੱਲ 'ਤੇ ਨਹੀਂ ਗੱਲ ਕਰਨੀ, ਗੱਲ ਤਾਂ ਇਹਨਾਂ ਦੀ ਕਰਨੀ ਆਪਾਂ ਅੱਜ ਜਿਹੜੇ ਲੋਕਾਂ ਨੂੰ ਗਾਲਾਂ ਕੱਢਦੇ ਆ। ਫਿਰ ਭਾਈ ਆਪਣੇ ਕਿਰਦਾਰ ਵੀ ਬਣਾਉਣਾ, ਹਰਜੀਤ ਸਿੰਘ ਬਾਈ ਸਤਿ ਸ਼੍ਰੀ ਅਕਾਲ ਆ, ਅੰਗਰੇਜ਼ ਬਾਈ ਸਤਿ ਸ਼੍ਰੀ ਅਕਾਲ ਆ, ਫਿਰ ਆਪਣੇ ਕਿਰਦਾਰ ਵੀ ਇੱਦਾਂ ਦੇ ਹੋਣ ਕਿ ਅਸੀਂ ਗੱਲ ਕਿਸੇ ਨੂੰ ਕਹਿ ਸਕਦੇ ਹਾਂ। ਹੁਣ ਅੰਮ੍ਰਿਤਪਾਲ 'ਤੇ ਗੱਲ ਕਰਨੀ, ਆਪਾਂ ਕਹਿੰਦੇ ਸਾਡੇ ਪੁੱਤ ਮਰਾਊਗਾ, ਫਿਰ ਤਾਂ ਪੁੱਤ ਹੁਣ ਵੀ ਮਰਦੇ ਪਏ ਆ। ਦੀਪ ਸਿੱਧੂ ਨੂੰ ਕਹਿੰਦੇ ਗਦਾਰ ਆ, ਹੈ RSS ਦਾ ਬੰਦਾ ਆ, ਉਹ ਤਾਂ ਨਹੀਂ RSS ਦਾ ਨਿਕਲਿਆ। ਪਰ ਉਦੋਂ ਬਾਅਦ ਦੇਖੋ ਢੀਂਡਸੇ ਆ, ਸਿਰਸੇ ਵਰਗੇ ਆ, ਕਿੰਨੇ ਹੋਰ ਚਲੇ ਗਏ ਮਨਪ੍ਰੀਤ ਬਾਦਲ ਵਰਗੇ ਆ, ਕਿੰਨੇ ਹੋਰ ਰਾਣੇ ਵਰਗੇ, ਕੈਪਟਨ ਅਮਰਿੰਦਰ ਸਿੰਘ ਵਰਗੇ, ਕਿੰਨੇ ਹੋਰ ਚਲੇ ਗਏ ਉਧਰਲੇ ਪੰਨੇ, ਇਹ ਬਣੇ ਨਹੀਂ ਜਾਗੇ RSS ਦੇ ਪੁੱਤ? ਹੁਣ ਕੌਣ ਜਵਾਬ ਦੇਊਗਾ? ਨਰੂਲਾ ਸਾਹਿਬ ਸਤਿ ਸ਼੍ਰੀ ਅਕਾਲ ਬਾਈ, ਸੁਖਜਿੰਦਰ ਬਾਈ ਸਤਿ ਸ਼੍ਰੀ ਅਕਾਲ, ਕਰਨ ਬਾਈ ਸਤਿ ਸ਼੍ਰੀ ਅਕਾਲ। ਕਿਉਂਕਿ ਜਿਹੜੀਆਂ ਗੱਲਾਂ ਆਪਾਂ ਨੂੰ ਕਹਿਣੀਆਂ ਚਾਹੀਦੀਆਂ ਇਹਨਾਂ ਲੋਕਾਂ ਨੂੰ, ਇਹਨਾਂ ਲੋਕਾਂ 'ਤੇ ਅਸਰ ਨਹੀਂ ਹੁੰਦਾ। ਉਹ ਕਹਿੰਦਾ ਮੇਰੇ 'ਤੇ ਕੋਈ ਅਸਰ ਨਹੀਂ, ਮੈਨੂੰ ਕੋਈ ਨਹੀਂ ਕਹਿੰਦਾ ਹੈ ਕਿ ਮੈਂ ਕਹਿੰਦਾ ਕਹੋ ਗੋਲ ਕਚੋਰ ਆ, ਅਤੇ ਸਾਡੇ ਫੇਸਬੁੱਕ ਹੀ ਭਰਾ ਮੈਂਟ ਲਾਉਂਦੇ ਆ ਲੈ ਕੇ ਲਾ ਤਾ ਬੂਟਾ ਗੋਲ ਕਚੋਰ। ਦੇਖੋ ਗੋਲ ਕਿੱਥੇ ਪਈ ਆ? ਗੋਲਕ ਪਈ ਆ ਸਾਡੇ ਗੁਰੂ ਦੇ ਮੂਹਰੇ। ਗੋਲਕ ਰੱਖਣ ਦਾ ਮਤਲਬ ਆ ਉੱਥੇ ਬਿਲਡਿੰਗਾਂ ਬਣਨ, ਗੁਰੂ ਦੇ ਸਿੱਖ ਆਉਣ, ਲੋੜਵੰਦ ਆਉਣ, ਆ ਕੇ ਠਹਿਰਨ, ਪ੍ਰਸ਼ਾਦਾ ਛਕਣ, ਹੈ ਹੋਰ ਲੋੜਾਂ ਜ਼ਰੂਰਤਾਂ ਪੂਰੀਆਂ ਹੋਣ, ਇਹਦੇ ਵਾਸਤੇ ਗੋਲਕ ਆ। ਇਹ ਨਹੀਂ ਕਿ ਇਹਨਾਂ ਵਾਸਤੇ ਗੋਲਕ ਆ ਵੀ ਇਹ ਚੱਕਣ ਗੋਲਕ ਅਤੇ ਕੱਢਣ ਅਤੇ ਤੁਰ ਜਾਣ। ਹਾਂ ਜੇ ਜ਼ਰੂਰਤ ਆ ਅਤੇ ਸਿੱਧਾ ਕਹੇ ਕਿ ਮੈਨੂੰ ਜ਼ਰੂਰਤ ਸੀਗੀ, ਮੈਨੂੰ ਲੋੜ ਸੀਗੀ, ਫਿਰ ਝੂਠ ਕਾਹਦੇ ਮਾਰਦਾ ਆ? ਫਿਰ ਗੁਰੂ ਦਾ ਅਮਰ ਛਕਿਆ ਆ, ਗੁਰੂ ਦਾ ਪੁੱਤ ਆ, ਕੋਈ ਨਹੀਂ ਲੈ ਕੇ ਵਰਤਣੇ ਆ, ਕਹਿ ਕਿ ਮੈਨੂੰ ਲੋੜ ਸੀਗੀ, ਠੀਕ ਹੈ ਨਾ? ਪਰ ਅੱਜ ਕੱਲ੍ਹ ਦੇਖੋ ਕਮੇਟੀਆਂ ਸਾਡੀਆਂ ਇੱਦਾਂ ਦੀਆਂ ਬਣ ਗਈਆਂ, ਵਿੱਚ ਜਿੰਨੀ ਮਰਜ਼ੀ ਗੋਲਕ ਦੇ ਪਾ ਦਿਓ ਉਹ 'ਚੋਂ ਤੁਸੀਂ 10 ਰੁਪਏ ਕੱਢ ਨਹੀਂ ਸਕਦੇ। ਜੇ ਪਿੰਡਾਂ ਦੀਆਂ ਕਮੇਟੀਆਂ ਬਾਕੀ ਜਿਹੜੇ ਲੋਕ ਇਹ ਸਮਝਣ ਕਿ ਇਹਦਾ ਘਰ ਕੱਚਾ ਨਾ ਰਹੇ, ਕੋਈ ਦਵਾਈ ਵੱਲੋਂ ਨਾ ਮਰੇ, ਕਿਉਂ? ਕਿਉਂਕਿ ਗੁਰੂ ਦੀ ਗੋਲਕ ਵਰਤੀ ਜਾ ਸਕਦੀ ਆ, ਲੋੜਵੰਦ 'ਤੇ ਖਰਚਾ ਕੀਤਾ ਜਾ ਸਕਦਾ ਆ।
पर साडियां कमेटियां आप पंच सरपंच लंबरदार जिहड़े उत्थे आगू हुंदे आ बिन व्याजे पैसे वरदे 10-10 लाख रुपया 15-15 लाख रुपया बिन व्याजे वरतदे आ। पर जे कोई हिमाचल बंदा पुछ लवे ते उहनूं 5 रुपये भी नहीं मिलदे इलाज कराउण नूं। हालात तां इह सीगे पर इह बंदे दे मैं तां लाइन करन लगा क्योंकि इह बंदा मैं बहुत चंगा समझदा सीगा, बहुत कदे बड़ा प्रचारक बनता सीगा, गल गल दे उत्ते कदे सुखबीर नूं गालां कढ़दा, कदे कैप्टन नूं गालां कढ़दा, कदे मजीठिया नूं गालां कढ़दा, कदे दीप सिद्धू नूं गालां कढ़दा आ। अमृतपाल ते बड़ा कुछ बोलिया इस बंदे ने, लक्के हलदान ते बहुत कुछ बोलिया, तुसीं इदां झोटे करके इदां करदे, तुसीं आह कम करो, तूं लोकां नूं राह विखाएंगा यार, जिहड़े तैनूं अपना नहीं पता तूं की करदा फिरदा आ, ते तेरा तैनूं इह लगा कि भी मेरा तां पर्दा बन गया। बस इक गल मेरी याद रखो जो अज दी इस लाइव दे विच मैं पहले बोल रिहा, ਜਿੰਨੇ ਮਰਜ਼ੀ ਪੜਦੇ ਪਾ ਲਓ ਜੇ ਸੱਚੇ ਪਾਤਸ਼ਾਹ ਪਰਮਾਤਮਾ ਨੂੰ ਜਿਹੜੀ ਗੱਲ ਨਹੀਂ ਪਾਉਂਦੀ ਨਾ ਉਹ ਫਿਰ ਤੁਹਾਡਾ ਪਰਦਾ ਨਹੀਂ ਰਹਿਣਾ ਹੈਗਾ। 7 ਸਾਲ ਤੱਕ ਇਸ ਬੰਦੇ ਨੇ ਬਹੁਤ ਕੁਝ ਬੋਲਿਆ, ਮਾਰਾ ਨੇ ਪਰਦਾ ਪਾਇਆ, ਪਰ ਜਦੋਂ ਨੇ ਗੁਰੂ ਦੇ ਪ੍ਰਬੰਧਾਂ ਦੇ ਉੱਤੇ ਗੁਰੂ ਦੀ ਕਮੇਟੀ ਉੱਤੇ ਗੁਰੂ ਦੀ ਗੋਲਕ ਉੱਤੇ ਉਸ ਕੁੜੀ ਦੇ ਪੱਖ ਝੂਠਾ ਸਟੈਂਡ ਲਿਆ ਤੇ ਫਿਰ ਪਰਮਾਤਮਾ ਨੇ ਉਹਨਾਂ ਨੂੰ ਹਿੰਮਤ ਬਖਸ਼ੀ ਕਿ ਭਾਈ ਕਰੋ ਵੀਡੀਓ ਦੀ ਵਾਇਰਲ, ਇਹ ਵਿਖਾਓ ਕਿੱਡੀ ਕਰਤੂਤ ਦਾ ਮਾਲਕ ਆ। ਹੁਣ ਕਰਤੂਤ ਵੇਖ ਲਈ, ਹੁਣ ਕਿਹਾ ਮੈਨੂੰ ਕੋਈ ਨਹੀਂ ਗਾ, ਮੈਂ ਆਪਣੇ ਨਾਂ ਦਾ ਗੋਲ ਕਚੋਰ ਲਾ ਲੂੰਗਾ, ਤੈਨੂੰ ਲਾਉਣ ਦੀ ਲੋੜ ਹੀ ਨਹੀਂ ਪੈਣੀਗੀ, ਲੋਕਾਂ ਨੇ ਆਪੇ ਹੀ ਲਾ ਦੇਣਾ ਆ, ਲੋਕਾਂ ਨੇ ਲਾ ਦਿੱਤਾ ਆ। ਇਹ ਤਾਂ ਹੁਣ ਸਾਨੂੰ ਇਹ ਆ ਵੀ ਜੇ ਤੇਰੇ 'ਚ ਮਾੜੀ ਮੋਟੀ ਰੜ ਕਣਕ ਹੋਈ ਵੀ ਤੂੰ ਘਰੇ ਬਹਿ ਜਾਏਗਾ, ਪਛਤਾਤਾਪ ਕਰੇਗਾ, ਮਾਰੇ ਸੱਚੇ ਪਾਤਸ਼ਾਹ ਦੇ ਭੁੱਲ ਬਖਸ਼ਾ ਕੇ ਕੋਈ ਖੰਡ ਪਾਠ ਦਾ ਭੋਗ ਪਵਾ ਕੇ ਤੇ ਫਿਰ ਸੱਦੇਗਾ ਚਾਰ ਸੱਜਣ ਵੀ ਭਾਈ ਮੈਥੋਂ ਭੁੱਲ ਹੋ ਗਈ ਆ, ਫਿਰ ਤਾਂ ਮੰਨੀਆਂ ਤੈਨੂੰ ਕਿ ਹਾਂ ਵੀ ਭਾਈ ਕੋਈ ਸਿਆਣੀ ਗੱਲ ਕੀਤੀ ਆ। ਮਕਾਨ ਸਿੰਘ ਬਾਈ ਸਤਿ ਸ਼੍ਰੀ ਅਕਾਲ, ਜੱਸੀ ਬਾਈ ਸਤਿ ਸ਼੍ਰੀ ਅਕਾਲ, ਗੋਰਾ ਬਾਈ ਸਤਿ ਸ਼੍ਰੀ ਅਕਾਲ। ਤੇ ਜੇ ਭਾਈ ਤੂੰ ਇੱਦਾਂ ਹੀ ਜਿਵੇਂ ਦੂਜਿਆਂ ਨੂੰ ਚਾਵਲ ਆਹ ਦੱਲਾ ਆ ਆਹ ਫਲਾਨਾ ਆ ਤੇ ਫਿਰ ਤਾਂ ਭਾਈ ਤੇਰਾ ਪਤਾ ਲੱਗ ਗਿਆ ਕਿ ਅੱਜ ਤੱਕ ਲੋਕੀ ਕਹਿੰਦੇ ਰਹੇ ਕਿ ਗੋਲਕਾਂ ਦੀ ਚੋਰੀ ਹੁੰਦੀ ਆ, ਗੋਲਕਾਂ ਲੁੱਟਦੇ ਗੁਰੂ ਦੀਆਂ, ਪਰ ਪਹਿਲੀ ਵਾਰੀ ਦੇਖਿਆ ਮਾਂ ਦਿਆ ਪੁੱਤਾ ਕਿ ਦਸੱਲੀ ਬਖਸ਼ ਬੇਗੈਰਤ ਬੇਸ਼ਰਮ ਬੰਦਾ ਜਿਹੜਾ ਆਪਣੇ ਮੂੰਹੋਂ ਕਹਿ ਰਿਹਾ ਹੋਵੇ ਕਿ ਹਾਂ ਮੈਂ ਗੋਲਕ ਚੋਰ ਆ। ਲੋਕ ਇਹ ਕਹਿੰਦੇ ਆ ਕਿ ਮੈਂ ਗੁਰੂ ਦਾ ਮਰਜ਼ੀ ਵਾਲਾ ਸਿੱਖ ਆ, ਗੁਰੂ ਪਿੱਛੇ ਆਪਣੀ ਜਾਨ ਦੇ ਦੂੰਗਾ, ਮੈਂ ਕੁਰਬਾਨੀ ਕਰ ਦੂੰਗਾ, ਆਪਣੇ ਪਰਿਵਾਰ ਤੱਕ ਵਾਰ ਦੂੰ, ਪਰ ਕੋਈ ਇਹ ਨਹੀਂ ਕਹਿੰਦਾ ਦੇਖਿਆ ਮੈਂ ਕਿ ਮੈਂ ਗੋਲਕ ਚੋਰ ਆ। ਹੈ ਮੈਂ ਨਹੀਂ ਸਲਾਹ ਬਾਈ ਠੀਕ ਆ, ਮੈਂ ਤੁਹਾਡੀ ਗੱਲ ਨੂੰ ਇਹ ਨਹੀਂ ਕਹਿੰਦਾ ਤੁਸੀਂ ਮਾੜਾ ਨਾ ਬੋਲੋ, ਇਹਨੂੰ ਲਾਹਨ ਤਾਂ ਪਾਉਣਾ ਜਿਹੜੀ ਤੁਸੀਂ ਗੱਲ ਕਹੀ ਨਾ ਦੂਜੇ ਭਰਾਵਾਂ ਤੇ, ਉਹ ਮੈਂ ਕਹਿੰਦਾ ਨਾ ਕਰੋ। ਚਲੋ ਬਾਕੀ ਜਿਉਂਦੇ ਵੱਸਦੇ ਰਹੋ, ਕਿਉਂਕਿ ਅੱਜ ਆਪਾਂ ਇੰਨਾ ਹੀ ਕਹਿਣਾ ਸੀਗਾ। ਓਂਕਾਰ ਬਾਈ ਸਤਿ ਸ਼੍ਰੀ ਅਕਾਲ, ਬਾਕੀ ਤਾਂ ਰੋਜ਼ ਤਾਂ ਤੁਹਾਨੂੰ ਪਤਾ ਹੀ ਆ ਵੀ ਹੁਣ ਪੰਜਾਬ ਦਾ ਬਹੁਤ ਸੋਹਣਾ, ਦੇਖੋ ਜੇ ਆਪਾਂ ਕਹੀਏ ਪੰਜਾਬੀ ਫਿਰ ਇਕੱਠੇ ਹੋ ਰਹੇ ਆ, ਪਹਿਲਾਂ ਹੜਾਂ ਨੇ ਇਕੱਠੇ ਕੀਤੇ ਆ, ਹੁਣ ਨਸ਼ੇ ਦੇ ਮੁੱਦੇ 'ਤੇ ਫਿਰ ਇਕੱਠੇ ਹੋ ਰਹੇ ਆ। ਜਿਹੜਾ ਕੰਮ ਪ੍ਰਸ਼ਾਸਨ ਦਾ ਸੀਗਾ, ਜਿਹੜਾ ਕੰਮ ਪੁਲਿਸ ਦਾ ਸੀਗਾ, ਜਿਹੜਾ ਕੰਮ ਸਰਕਾਰ ਦਾ ਸੀਗਾ, ਸਰਕਾਰ ਨਾ ਮੁਆਵਜ਼ੇ 'ਤੇ ਬੋਲ ਰਹੀ ਆ, ਨਾ ਹੜ੍ਹ ਪੀੜਤਾਂ 'ਤੇ ਬੋਲ ਰਹੀ ਆ, ਨਾ ਨਸ਼ੇ 'ਤੇ ਬੋਲ ਰਹੀ ਆ। ਚਲੋ ਪੰਜਾਬੀ ਇਕੱਠੇ ਹੋਏ ਆ, ਹੜ੍ਹਾਂ ਨੇ ਸਾਨੂੰ ਇਕੱਠੇ ਕਰ ਦਿੱਤਾ, ਨਸ਼ੇ ਨੇ ਇਕੱਠੇ ਕਰਤਾ, ਅਸੀਂ ਇੱਕ ਕੌਮ ਬਣ ਗਏ ਹਾਂ, ਇੱਕ ਦੂਜੇ ਦੇ ਸਹਾਰਾ ਬਣ ਗਏ ਹਾਂ, ਭੈਣ ਭਰਾ ਬਣ ਗਏ ਹਾਂ, ਸਾਡਿਆਂ 'ਤੇ ਬਹੁਤ ਵੱਡੀ ਗੱਲ ਆ। ਕਿਉਂਕਿ ਜੇ ਕੁਛ ਨੁਕਸਾਨ ਕਰਾ ਕੇ ਅਸੀਂ ਇਕੱਠੇ ਹੁੰਦੇ ਹਾਂ, ਅਸੀਂ ਇੱਕ ਜਗ੍ਹਾ 'ਤੇ ਇਕੱਠੇ ਖੜ ਕੇ ਬੋਲਦੇ ਹਾਂ, ਸੰਘਰਸ਼ ਲੀਕਦੇ ਹਾਂ, ਤਾਂ ਸਾਡੇ ਵਾਸਤੇ ਫਿਰ ਵੀ ਪ੍ਰਾਪਤੀ ਦੀ ਗੱਲ ਆ। ਸਰਕਾਰਾਂ ਅੱਜ ਦੇਖੀ ਭਗਵੰਤ ਮਾਨ ਦੀ ਕਿੱਦਾਂ ਕਹਿ ਰਿਹਾ ਜੀ ਮੁਆਵਜ਼ੇ ਦੇ ਐਲਾਨ ਹੁੰਦੇ ਆ, ਮੁਆਵਜ਼ੇ ਮਿਲਦੇ ਨਹੀਂ ਗੇ। ਤਾਂ ਮੈਂ ਉਸ ਭਰਾ ਨੂੰ ਵੀ ਕਹਿਣਾ ਚਾਹੁੰਦਾ ਜਿਹੜਾ ਮੇਰਾ ਬਹਿਸ ਦਾ ਸੀਗਾ ਕਿ ਕਹਿੰਦਾ ਮੈਨੂੰ ਕਣਕ ਦੇ ਪੈਸੇ ਮਿਲ ਗਏ, ਬਾਈ ਜੀ ਇੱਥੇ ਕਣਕ ਦਾ ਮੁਆਵਜ਼ਾ ਹਜੇ ਤੱਕ ਨਹੀਂ ਮਿਲਿਆ, ਹਜੇ ਤੱਕ ਨਹੀਂ ਮਿਲਿਆ। ਅੱਜ ਹੀ ਭਰਾਵਾਂ ਨੇ ਵੀਡੀਓ ਪਾਈ ਆ, ਕਿਸਾਨ ਭਰਾਵਾਂ ਜਿੱਥੇ ਮੁੱਖ ਮੰਤਰੀ ਸਾਹਿਬ ਪਿੰਡ ਗਏ ਸੀ ਕਿਹੜੇ ਕਿਹੜੇ ਇੱਧਰ ਕੋਟਕਪੂਰੇ ਵਾਲੇ ਪਾਸੇ, ਉੱਥੇ ਕਹਿ ਗਿਆ ਜੀ ਖੜ ਕੇ ਕਿ ਹਾਂਜੀ ਬਿਲਕੁਲ ਬਾਈ ਬੈਂਸ ਸਾਹਿਬ ਬਿਲਕੁਲ, ਨਹੀਂ ਤਾਂ ਭਰਾਵਾਂ ਇਹ ਨਾ ਨਾ ਕਰਨ ਫਿਰ ਕਿ ਵੈਸੇ ਕੋਈ ਸਤਿ ਸ਼੍ਰੀ ਅਕਾਲ ਆ, ਫਿਰ ਨਾ ਕਰਨ ਠੇਕਾ ਲਿਆ ਇਹਨਾਂ ਨੇ, ਕਿਉਂ ਕਹਿੰਦੇ ਵੀ ਅਸੀਂ 5-7 ਹਾਂ ਤਾਂ ਫਿਰ ਹਰੇਕ ਨੂੰ ਚਵਲ ਦੱਸਣਾ। ਮੈਂ ਕਹਿੰਦਾ ਵੀ ਜਿਹੜਾ ਸ਼ਬਦ ਆਪਾਂ ਕਿਸੇ ਦੀ ਸ਼ਾਨ ਦੇ ਖਿਲਾਫ਼ ਬੋਲ ਰਹੇ ਹਾਂ ਪਹਿਲਾਂ ਦੇਖੋ ਆਪਾਂ ਸੁਣ ਸਕਦੇ ਹਾਂ। ਹੁਣ ਅੰਮ੍ਰਿਤਪਾਲ ਨੇ ਕਿਸੇ ਦਾ ਕੀ ਮਾੜਾ ਕਰਤਾ, ਬਹੁਤ ਲੋਕ ਤਾਂ ਮਿਲੇ ਨਹੀਂ ਉਹਨੂੰ, ਦੀਪ ਸਿੱਧੂ ਨੇ ਕਿਸੇ ਦਾ ਕੀ ਮਾੜਾ ਕਰਤਾ, ਉਹਦਾ ਕਿ ਮਿਲੇ ਨਹੀਂ ਬਣੇ ਲੋਕਾਂ ਨੂੰ, ਜਿਹੜੇ ਬੰਦਿਆਂ ਨੂੰ ਮਿਲੇ ਨਹੀਂ ਗੇ, ਜੇ ਮਤਲਬ ਫੋਕੀ ਈਰਖਾ ਯਾਰ ਨਜਾਇਜ਼ ਜੈਲ ਸਿਆ, ਲੱਖਾਂ ਸਧਾਣਾ ਕੀ ਮਾੜਾ ਕਰਦਾ ਹੁੰਦਾ ਪੰਜਾਬ ਦਾ, ਜਿੱਥੇ ਕੋਈ ਪੰਗਾ ਪੈਂਦਾ ਜਾਂਦਾ ਜਿੰਨੀ ਜੋਗਾ ਖੜਦਾ ਲੋਕਾਂ ਦੇ ਨਾਲ, ਤੇ ਉਹ ਭਾਈ MLA ਖੜਿਆ ਸੀਗਾ ਤੁਸੀਂ ਹਰਾਤਾ ਉਹਨੂੰ, ਜ਼ਿਆਦਾ ਲੋਕ ਸਪੋਰਟ ਪਈ, ਕਈ ਲੋਕ ਕਹਿਣ ਕਿ ਹਾਂ ਇਹਨੂੰ MLA ਬਣਾਇਆ ਸੀਗਾ ਭਾਈ ਤੇ ਤੂੰ ਜਿੱਤ ਕੇ ਸਾਡੇ ਕੰਮ ਨਹੀਂ ਕਰ ਰਿਹਾ ਹੈਗਾ, ਤੇ ਜਿਹੜਾ ਉੱਥੇ ਬਣਾਇਆ MLA ਉਹ ਤਾਂ ਗਰੀਬਾਂ ਦੀ ਜ਼ਮੀਨ ਨੱਪਣ 'ਤੇ ਲੱਗਾ ਵਾ ਆ, ਕੋਈ ਜ਼ਮੀਨ ਨੱਪ ਰਿਹਾ ਜਾਂ ਕੋਈ ਪੰਚਾਇਤ ਦੀ ਨੱਪ ਰਿਹਾ, ਕੋਠੀ ਨੱਪ ਰਿਹਾ ਕੋਈ, ਹੈਂ ਸੋਚਦਾ ਸਤਿ ਸ਼੍ਰੀ ਅਕਾਲ। ਅਤੇ ਫਿਰ ਬਾਈ ਅਗਲੇ ਕੀ ਕਰਨ, ਸ਼ਮਸ਼ੇਰ ਬਾਈ ਸਤਿ ਸ਼੍ਰੀ ਅਕਾਲ, ਸੋ ਸਾਰੇ ਸਤਿਕਾਰ ਦਿਓ ਭੈਣਾਂ ਭਰਾਵਾਂ, ਮੈਂ ਆਪਣੀ ਜਿਹੜੀ ਸਾਂਝ ਬਣੀ ਹੈ ਟੁੱਟੇ ਨਾ, ਰੋਜ਼ ਆਪਾਂ ਕੋਈ ਨਾ ਕੋਈ ਮੁੱਦਾ ਲੈ ਕੇ ਆਉਂਦੇ ਅਤੇ ਆਪਾਂ ਇਹ 'ਤੇ ਵੀ ਜ਼ਰੂਰ ਮੁੱਦਾ ਲੈ ਕੇ ਆਪਣਾ, ਕਿਉਂਕਿ ਇਹ ਮੁੱਦਾ ਵੈਸੇ ਆਪਣੇ ਸਾਥ ਦੇ ਹਾਨ ਦਾ ਨਹੀਂ ਹੈਗਾ ਸੀਗਾ।
चलो फिर भी क्योंकि ये लोग जो अपने भरा बदनाम करते अपनी कौम बदनाम करते तो फिर अपना भी चाहिए कि आप भी इन्होंने माड़ा मोटा तो लिहाज कर लगे फिर माड़ा मोटा हिसाब तो फिर अपना भी करना बनता है। विक्रम भाई सत श्रीकाल, जसे भाई सत श्रीकाल, जादविंदर भाई सत श्रीकाल, जिन्हें भी सारे सत्कार जो तुम थोड़े नाम बहुत वड्डे आ तुम सारे सत्कार तो भैन भरा आ मैं मिट्टी की तो थोड़े न ही इज्जत आ औकात आ पर मैं एक गल जरूर कहनी चाहना कि जो इदा के बंदे आ चाहे वह सरकार च बैठे हो चाहे वह किसी कमेटी च बैठे हो चाहे किसी प्रबंध च होन देखो साढ़े हम बोलते वाला पौधे ना भी हजूर साहब की प्रबंधक बोर्ड च कहड़ा बंदा ला दिता है ये पंजाब च आपां तां ही रौला पाउणे आ भी भगवंत मान ने कानून बनाए आ जिहड़े बिल पेश कीते आ उहदा भी इही निचोड़ निकला बाद च सरकार जदों चाहे जिवें ने चाहे वह बंदे बना सकती आ। हुण हरियाणे विच की होया आ कमेटी बनाने वाले कौन सीगे लड़न वाले कौन सीगे फिर मारे उहदे पल्ले भी कुछ नहीं पिया कमेटी सरकार ने अपने हिसाब नाल चुनी अपने बंदे दे हिसाब नाल चुनी अपने हिसाब नाल उत्थे कानून रूल बनाए और रूल उत्थे लागू होणगे। साडी बहुत वड्डी संस्था है सिखां दी आपां गल गल ते मेहने मार लग पैंदे आ धामी करके जां जहिदरकार तक करके इहनां करे कौम थोड़ी आ इह तां कौम दे विच इक लोक इक टाइम ते जिम्मेवार आ जे नहीं सानूं पसंद गे अगली वारी हटा देंगे पर आपां इहनां करके गुरु की गोलक गुरु के लंगर गुरु का पंथ जिहड़े साडे रूल आ साडे संधान आ उह थोड़ी ही बदनाम कर देने आ पर क्योंकि अहीं कहिंदे उत्थे मैं धामी गया कोई कौमी संघर्ष मोर्चे विच उहदी गड्डी भन दित्ती है उन्हें की किया भी यह जी उन्होंने बंदा है बादलों का भाई वह बंदा बादलों का होगा पर प्रधान है साड़ी सब तो वड्डी कमेटी का आप किने पन्ने जैसे अकाल तख्त सरगया हूटिंग करनी शुरू कर दी अपने ये गल ना करिए क्योंकि ये गल अपने नहीं अपने ना अपने धर्म बच्चे आ ना अपने सिद्धांत बच्चे आ हाँ अपनी कौम ने बाबे ने सिखाया पंगत ते संगत उहदा मतलब ही कट्ठे बैठो कट्ठे बह के जे किसी का मन नहीं मिलता उन्हें गलबात करो छंके नारो ये नहीं कि मेरी शकल पसंद नहीं गई तो मैनू खत्म ही कर देना आ मैनू मार ही देना आ। हुण सिद्धू मूसेवाला सी वह मां का पुत चढ़िया तरक्कियां कीतियां उन्हें देखो कित्थों तक पंजाब का नाम लग गया इन्नी ईरखा हो गई इन्नी जैलसी उहदे नाल हो गई कि उहदी जान तक लै ली बंदे ने यार ते वह आप भी नहीं फिर जिउंदे रहे उह जिन्हां ने मारिया क्योंकि उहदा हथियार सीगे उहदा मोहरा बने सीगे पर जिहड़े पिछे जिन्हां दी सोच सीगी जिन्हों फायदा होना सी मरवा के वह तो अज भी जिउंदे आ अज भी गिरफ्त तो बाहर आ। हुण बछड़ोई बैठा आ उत्थे 50 केस आ ते भावें 5 होर चकले जिम्मेवारियां उहनूं की फर्क पैण लगा कहना ही आ भी ये बछड़ोई आ पिछे जी ये च गोल्डी बराड़ा पिछे जी क्यों अजकल तो लोग देखो सस्ते सस्ते फेम भालदे आ देखो परौठी ने की किया हुण टिकटॉक ते वीडियो पाती मशहूर होगी वह गुरु घरे गई सी तिरंगा ला के कहिंदी मैं तिरंगा ला के अंदर नहीं जाता गया भी ये कोई पिकनिक स्पॉट आ ये गुरु रामदास का घर आ इत्थे कोई भी आ सकता पर शरदा विच उस जिहड़ा सिद्धांत आ जिहड़ा एक दायरा आ उत्थे तुसीं तां साडा बना तमाशा फड़ के भी जिद्दां मर्जी इहदा ही कैपरियां पा के जावांगे अद्धे नंगे होके जावांगे आ कई गुरु घर भैण भरा अपने बंदे देखे आ मुंडे देखे आ तो पिछों नंगे हो जाणगे भी टी शर्ट मलदा चज दी पला कोई कुर्ता पजामा चज दा पा के चलाया गुरु घरे है घर तो घट गुरु घरे चलिया इहदा पता होवे ना मैं कपड़े किहड़े पाउणे आ साडियां मावां साडे जिहड़े साडे खानदान साडे टब्बर आ इत्थे तक पछाह हट गया ही कि सानू ये नहीं पता है भी साडा पुत पा के की चलिया गुरु घर दे विच ते साडियां मावां साडियां वड्डे वड्डे जिहड़ी अहीं बहना छड्डदा कोलो उत्थे आ बूटे वर्गे नूं की कहना कहिंदे बूटे आ गए तां सब ठीक आ हुण पता लग गया अज हुण तां विखा भी दित्ता भरावो कि मैं किदां दा आ। चलो जिउंदे वसदे रहो थोड़ा दिलों धन्नवाद आ तुसीं प्यार करदे आ साथ दिंदे आ ते इही उम्मीद आ कि आपां अगे वी पंजाब च नशियां उत्ते आपां अपने काम करना आ इह ते आपां जरूर आपां ध्यान दईए। जसमीर भाई सत श्रीकाल, मेहर भाई सत श्रीकाल, चहल साहब क्योंकि जे आपां इह ते नहीं लड़ांगे बोलांगे ते फिर भाई आपणे बहुत औखा हो जाऊगा। सरवण भाई सत श्रीकाल क्योंकि जे साडा पंजाब ही ना रहा फिर रुख लाए भी किहड़े काम दे सड़कां बणाई किहड़े काम दीआं सारे पुल बणाए भी किहड़े काम दे विकास भी किहड़े काम दे जे साडीआं नसलां ही खत्म हो गईआं तां पर जागे आ पंजाबीओ तो चलो ठीक आ हुण उसे हिसाब नाल जागो ते जिहड़े जिम्मेवार आ जिहड़े प्रबंधक है ना जिहड़े इत्थे जिहड़े ठेका जिन्हां दे कोल चाहे उह धर्म दा आ जां इन्हां कोल जे पुलिस वाले आ इन्हां नूं जगाओ इन्हां नूं लाओ अगे भी आओ वीर जी लगो अगले पन्ने ते नशा आपां बंद कराईए क्योंकि वैसे तो इन्हें कह के आए थे भी नशा बंद करांगे नशा बंद नहीं होया चलो जो हुण लोग लगे आ ते फिर लाओ इन्हां नूं ना लगे पन्ने आओ भाई कहिंदे ना थोड़ी खेती नहीं बीजदे गे तुहाडे पाणी लाउण नहीं जांदे गे
चलो तुसी तां भाई नहीं लाउंदेगे पर सानू तां अपने पुत बचाउणे पैणे ना, अपने भरा बचाउणे ही पैणे है ना, फिर सानू तां करना ही पऊगा। ਤੇ ਨਹੀਂ ਫਿਰ ਭਗਵੰਤ ਸਿੰਘ ਮਾਂ ਨੂੰ ਵੀ ਅੱਜਕੱਲ ਹੈਗੀ ਆ ਨਾ, ਮਾਂ ਦਾ ਪੁੱਤ ਨਸ਼ੇ ਤੇ ਗੱਲ ਕਰੇ ਨਾ, ਬੇਅਦਬੀ ਤੇ ਗੱਲ ਕਰੇ ਤੇ ਨਾ ਹੀ ਹੁਣ ਹੜ੍ਹ ਪੀੜਤ ਆ ਸਾਡੇ ਉਹਨਾਂ ਤੇ ਗੱਲ ਕਰੇ। ਬਸ ਇੱਕ ਵਾਰੀ ਕਿਤੇ ਖਾਧੀ ਪੀਤੀ ਚ ਕਹਿੰਦਾ ਬੜੇ ਪੈਸੇ ਆ, ਮੁਰਗੀਆਂ ਤੱਕ ਦਾ ਮੁਆਵਜ਼ਾ ਦੇ ਦੂੰ। ਬਾਅਦ ਚ ਵੀ ਅਫਸਰ ਸਮਝਾਉਂਦਾ ਆ ਕਿ ਨਹੀਂ ਦਿੱਤਾ ਜਾਣਾਗਾ, ਤੇ ਫਿਰ ਕਹਿੰਦਾ ਹਾਂਜੀ ਕੋਈ ਨੀ ਸੋਚਦੇ ਆ, ਤੁਹਾਨੂੰ ਵੱਧ ਤੋਂ ਵੱਧ ਮਦਦ ਦੇਵਾਂਗੇ, ਰਿਲੀਫ ਫੰਡ ਕਰਾਂਗੇ ਤੁਹਾਡੇ ਕੋਲੇ, ਸਹਾਇਤਾ ਦੇਣੀ ਹੋਰ ਗੱਲ ਆ, ਮੁਆਵਜ਼ਾ ਦੇਣਾ ਹੋਰ ਗੱਲ ਆ। ਸੋ ਜਿਉਂਦੇ ਵਾਸਤੇ ਰਹੋ ਭਰਾਵੋ, ਮੇਰਾ ਦਿਲੋਂ ਧੰਨਵਾਦ। ਪਰ ਮੈਂ ਫਿਰ ਕਹਿੰਦਾ ਬੂਟਾ ਸਿੰਘ ਨੂੰ ਕਿ ਚੰਗਾ ਵੀਰ ਆਪਣੇ ਘਰੇ ਪਾਠ ਕਰਾ, ਚੰਗੇ ਪਤਵੰਤ ਤੇ ਸੱਜਣ ਬੁਲਾ, ਕੀਰਤਨ ਕਰਵਾ, ਪੂਰੀ ਕੌਮ ਤੋਂ ਮਾਫ਼ੀ ਮੰਗ, ਆਪਦੀ ਜਿੱਦ ਛੱਡ ਕਿ ਮੈਂ ਤਾਂ ਐਂ ਬੋਲੂੰਗਾ ਮੈਨੂੰ ਖਾਲਿਸਤਾਨੀ ਬਦਨਾਮ ਕਰਦੇ ਆ। ਭਰਾਵਾ ਅਸੀਂ ਕੋਈ ਖਾਲਿਸਤਾਨੀ ਨਹੀਂ ਹੈਗੇ ਅਤੇ ਨਾ ਤੈਨੂੰ ਬਦਨਾਮ ਕਰਨਾ ਚਾਹੁੰਦੇ ਹਾਂ। ਕਰਨਦੀਪ ਸਤਿ ਸ਼੍ਰੀ ਅਕਾਲ ਆ, ਧਰਮਦੀਪ ਸਤਿ ਸ਼੍ਰੀ ਅਕਾਲ, ਹਰਜੀਤ ਸਿੰਘ ਸਤਿ ਸ਼੍ਰੀ ਅਕਾਲ ਆ, ਕਿਉਂਕਿ ਜੇ ਤੈਨੂੰ ਲੱਗਦਾ ਆ ਵੀ ਤੂੰ ਇਸ ਪੱਜ ਨਾਲ ਬਚ ਸਕਦਾ ਆ ਤਾਂ ਫਿਰ ਬਾਈ ਸਾਡੀ ਕੌਮ ਆ ਇਹ ਛੱਡਦੀ ਨਹੀਂ, ਇਹ ਕਦੇ ਵੀ। ਫਿਰ ਆ ਬੂਟਾ ਗੋਲ ਕਚੋਰ ਤੇਰੇ ਮੂੰਹ ਤੇ ਕਿਆ ਕਰਨਗੇ ਲੋਕ, ਇਹ ਨਾ ਹੁਣ ਤੂੰ ਕਵੀ ਕਿ ਮੈਨੂੰ ਵੀ ਮੇਰੀ ਉਮਰ ਦਾ ਲਿਹਾਜ਼ ਨਹੀਂ ਕਰਦੇ। ਭਰਾਵਾ ਤੂੰ ਲੋਕਾਂ ਦਾ ਲਿਹਾਜ਼ ਨਹੀਂ ਕੀਤਾ ਗਾ, ਤੂੰ ਲੋਕਾਂ ਦੀਆਂ ਧੀਆਂ ਭੈਣਾਂ ਮਾਵਾਂ ਤੱਕ ਖਾਨਦਾਨ ਪੁਣਿਆ ਲੋਕਾਂ ਦੇ, ਅੰਮ੍ਰਿਤਪਾਲ ਦੀ ਘਰਾਂ ਦੀ ਫੋਟੋ ਨਹੀਂ ਵਿਖਾਈ ਦੱਸੋ, ਹੈਂ ਉਹਦਾ ਪਰਸਨਲ ਮਸਲਾ ਸੀਗਾ ਅੰਮ੍ਰਿਤਪਾਲ ਦਾ, ਉਹਨੇ ਆਪਦੀ ਘਰ ਦੀ ਫੋਟੋ ਵਿਖਾਉਣੀ ਆ ਨਹੀਂ ਵਿਖਾਉਣੀ ਗੀ, ਤੇ ਤੂੰ ਬੜਾ ਭੜਕਿਆ ਸੀ ਉਦੋਂ, ਬੜਾ ਬੋਲਿਆ ਸੀ ਉਦੋਂ ਕਿ ਜੀ ਆਪਣੀਆਂ ਜਨਾਨੀਆਂ ਦੀ ਫੋਟੋ ਨਹੀਂ ਵਿਖਾਉਂਦੇ ਜੀ, ਇਹ ਦੇਸ਼ ਨੂੰ ਆਜ਼ਾਦੀ ਲੈ ਕੇ ਦੇਣਗੇ, ਇਹ ਲੋਕਾਂ ਨੂੰ ਇਨਕਲਾਬ ਲੈ ਕੇ ਦੇਣਗੇ ਜੀ, ਇਹ ਲੋਕਾਂ ਦਾ ਬਦਲਾਅ ਕਰਨਗੇ। ਉਹਨੇ ਤਾਂ ਨਸ਼ੇ ਛਡਾਉਣ ਦੀ ਗੱਲ ਕੀਤੀ ਸੀਗੀ ਵੀ ਨਸ਼ੇ ਛੱਡੋ ਗੁਰੂ ਦੇ ਲੜ ਲੱਗੋ, ਕਿੰਨੇ ਬੰਦੇ ਲੈ ਕੇ ਅਨੰਦਪੁਰ ਸਾਹਿਬ ਵੀ ਗਿਆ ਸੀ, ਉਹ ਅੰਮ੍ਰਿਤ ਵੀ ਛਕਾਏ ਸੀ ਉਹਨੇ, ਪਰ ਤੇਰੇ ਵਰਗੇ ਜਿਹੜੇ ਸੀ ਬੂਟੇ ਉਹ ਪਤਾ ਨਹੀਂ ਹੁਣ ਕਿਹੜੇ ਬੂਟੇ ਸੀਗੇ ਜਿਹੜੇ ਪੰਜ ਡਾਲਰ ਦੇਖ ਕੇ ਜਿਹੜੇ ਠਿੜਕ ਜਾਣ। ਮਲਕੀਤ ਸਿੰਘ ਬਾਈ ਸਤਿ ਸ਼੍ਰੀ ਅਕਾਲ ਆ, ਗੁਰਮੀਤ ਸਿੰਘ ਬਾਈ ਸਤਿ ਸ਼੍ਰੀ ਅਕਾਲ ਆ, ਕਿਉਂ ਕਿਉਂਕਿ ਪਤਾ ਲੱਗ ਜਾਂਦਾ ਆ, ਕਹਿੰਦਾ ਪਿੰਡ ਤਾਂ ਬਾਹਰੋਂ ਘੀਰੇ ਤੋਂ ਪਛਾਣੇ ਜਾਂਦੇ ਆ, ਉਹ ਤੇਰਾ ਪਤਾ ਲੱਗ ਗਿਆ ਤੂੰ ਕਿੱਡਾ ਕੁ ਸਿੱਖ ਆ, ਕਿੱਡਾ ਕੁ ਪ੍ਰਚਾਰਕ ਆ, ਕਿੱਡਾ ਕੁ ਦੀਨ ਧਰਮ ਵਾਲਾ ਆ, ਕਿਉਂ ਕਿਉਂਕਿ ਇਹਨੂੰ ਹਾਂ ਹਾਂਜੀ ਬਸ ਇਹਨੂੰ ਬਣਾ ਦਿਓ ਫਿਰ ਵਾਰਸ ਪੰਜਾਬ ਦਾ, ਇਹਨੂੰ ਤਾਂ ਮੁੱਖ ਮੰਤਰੀ ਪੰਜਾਬ ਦਾ ਬਣਾ ਦਿਓ ਜੀ, ਇਹਨੂੰ ਉੱਥੇ ਕਮੇਟੀ ਦਾ ਪ੍ਰਧਾਨ ਬਣਾ ਦਿਓ, ਕਿਉਂਕਿ ਦੇਖੋ ਕਹਿੰਦਾ ਅਰਦਾਸ ਮੈਥੋਂ ਅਰਦਾਸ ਕਰਾਈ ਆ, ਪਤੰਦਰਾ ਆਨੰਦ ਸਾਹਿਬ ਦਾ ਪਾਠ ਚੱਲਦਾ ਪਿਆ ਆ, ਘਰ ਤੋਂ ਬਾਅਦ ਦਿਮਾਗ ਹੀ ਵਰਤਲਾ ਆਪਣਾ ਤੂੰ, ਪਰ ਕਿੱਥੇ ਕਹਿੰਦੇ ਹੁੰਦੇ ਨਾ ਵੀ ਜਿਹੜੇ ਇਹ ਜੇ ਬਾਬਿਆਂ ਨੂੰ ਕੀ ਪਾ ਲਾਦਾ ਫਿਰ ਬਾਅਦ ਵਿੱਚ ਵੀ ਕੀ ਹੋ ਰਿਹਾ ਆ, ਅਤੇ ਅਰਦਾਸ ਦੇ ਵਿੱਚ ਅਗਲਾ ਪੈਸੇ ਜੇਬ 'ਚ ਪਾਉਂਦਾ ਆ, ਹੱਥ ਹੀ ਦਿੰਦਾ ਆ, ਨਾ ਕਿ ਗੋਲਕ 'ਚ ਪੈਸੇ ਰੱਖਦਾ ਆ, ਜਿਹੜੇ ਗੋਲਕ 'ਤੇ ਪੈਸੇ ਰੱਖੇ ਗਏ ਉਹ ਗੁਰੂ ਦੇ ਆ, ਜਿਹੜੀ ਅਰਦਾਸ ਕਰਾਈ ਤੇਰੇ ਹੱਥ 'ਚ ਫੜਾਏ ਉਹ ਤੇਰੇ ਆ। ਹੁਣ ਤੱਕ ਲੋਕ ਕਿੰਨੇ ਕੁ ਮੈਂ ਤਾਂ ਅੱਜ ਤੱਕ ਦੇਖਿਆ ਨਹੀਂ ਕੋਈ ਵੀ ਜੇ ਭਰਾ ਅਰਦਾਸਾਂ ਕਰਾਉਂਦੇ ਹੀ ਆ, ਰੋਜ਼ ਜਾਈਦਾ ਹੀ ਆ, ਦੇਖੀਦਾ ਆ, ਅਗਲੇ ਪਹਿਲਾਂ ਬਾਬੇ ਨੂੰ ਦੇਣਦੇ 100-500 ਰੁਪਈਆ ਵੀ ਲੋਕ ਗਿਆਨੀ ਜੀ ਅਰਦਾਸ ਕਰ ਦਿਓ ਗੁਰੂ ਮਹਾਰਾਜ ਦੇ ਮੂਹਰੇ, ਆਪਣੀ ਆ ਸੁੱਖ ਪੂਰੀ ਹੋਈ ਆ ਜਾਂ ਸੱਚੇ ਪਾਤਸ਼ਾਹ ਆਪਣੇ ਘਰੇ ਆ ਖੁਸ਼ੀਆਂ ਆਉਣ। ਬੰਦਾ ਇਹ ਇੱਕ ਮੈਂ ਸੱਚ ਮੇਰੇ ਮੂੰਹ 'ਚੋਂ ਗੱਲ ਰਹਿ ਗਈ ਸੀ, ਮੈਨੂੰ ਚੇਤਾ ਆ ਗਿਆ, ਜਿਹੜੇ ਆਪਾਂ ਦੇਖੋ ਸ਼੍ਰੋਮਣੀ ਕਮੇਟੀ ਲੋਕਾਂ ਨੇ ਕਿੰਨਾ ਰੌਲਾ ਪਾਇਆ, ਕਿੰਨਾ ਸਾਥ ਦਿੱਤਾ ਕਮੇਟੀ ਦਾ ਵੀ ਭਾਈ ਤੁਸੀਂ ਨਾ ਆਪਣਾ ਚੈਨਲ ਚਲਾਓ, ਹੁਣ ਉਹਨੇ ਆਪਣਾ ਚੈਨਲ ਚਲਾਇਆ ਆ, ਤੂੰ ਥੱਲੇ ਦੇਖਿਆ ਭਰਾਵੋ ਉਹ ਕਮੈਂਟ ਜ਼ਰੂਰ ਕਰਿਆ ਕਰੋ ਉੱਥੇ, ਉਹ ਥੱਲੇ ਲਿਖਿਆ ਆਉਂਦਾ ਆ ਵੀ ਤੁਸੀਂ ਸਾਨੂੰ 200 ਸਟਾਰ ਭੇਜੋ ਅਸੀਂ ਤੁਹਾਡਾ ਕਮੈਂਟ ਪਿੰਨ ਕਰਾਂਗੇ, ਵੀ ਤੁਹਾਡਾ ਕਮੈਂਟ ਉਹ ਪਿੰਨ ਕਰ ਦੇਣਗੇ। ਹੁਣ ਜਿਵੇਂ ਭਰਾ ਨੇ ਕਿਸੇ ਨੇ ਕਮੈਂਟ ਕੀਤਾ ਇੱਥੇ ਅਤੇ ਮੈਂ ਉਹਨੂੰ ਕਮੈਂਟ ਪਿੰਨ ਕਰ ਦੇਵਾਂ, ਉਹ ਫਿਰ ਸਾਰੀ ਲਾਈਵ ਦੇ ਵਿੱਚ ਉੱਤੇ ਰਹੂਗਾ ਉਹ ਪਿੰਨ, ਵੀ ਜਿਵੇਂ ਹੁਣ ਆਪਣਾ ਕੋਈ ਆਪਣਾ ਭਰਾ ਕੁਲਦੀਪ ਭਾਅ ਜੀ ਆਪਣਾ ਉਹਨੇ ਜਾਂ ਕਰਨ ਭਾਅ ਜੀ ਆ ਉਹਨੇ ਮੈਨੂੰ 200 ਰੁਪਈਆ ਭੇਜ ਦਿੱਤਾ ਅਤੇ ਮੈਂ ਉਹਦਾ ਪਿੰਨ ਕਰ ਦੇਣਾ ਇੱਥੇ, ਉਹ ਸਾਰੀ ਲਾਈਵ ਦੇ ਵਿੱਚ ਫਿਰ ਉਹ ਉੱਤੇ ਰਹੂਗਾ। ਮੈਂ ਪੁੱਛਣਾ ਚਾਹੁੰਦਾ ਸ਼੍ਰੋਮਣੀ ਕਮੇਟੀ ਤੋਂ ਕਿ ਤੁਸੀਂ ਮਤਲਬ ਜਿਹੜੀ ਬਾਣੀ ਭਗਵੰਤ ਮਾਨ ਭਾਵੇਂ ਚਾਹੇ ਕਹਿੰਦੇ ਹੀ ਆ ਤੁਹਾਨੂੰ, ਅਸੀਂ ਯਕੀਨ ਨਹੀਂ ਕਰਦੇ ਉਹ ਗੱਲ ਦੇ ਉੱਤੇ, ਨਾ ਹੀ ਮੰਨਦੇ ਤੁਸੀਂ ਬਾਣੀ ਵੇਚਦੇ ਆ, ਫਿਰ ਤੁਸੀਂ ਬਾਣੀ ਫਿਰ ਤੋਂ ਸ਼ੁਰੂ ਕਰਤਾ ਕੰਮ ਤੁਸੀਂ ਤਾਂ, ਗੁਰੂ ਦੇ ਸਿੱਖ ਆ ਉਹ 200 ਕੋਈ ਕਿੰਨੇ ਕਿੰਨੇ ਹਜ਼ਾਰਾਂ ਤੁਹਾਨੂੰ ਦਿੰਦੇ ਆ, ਲੱਖਾਂ ਰੁਪਈਆ ਦਾਨ ਦਿੰਦੇ ਆ, ਤੁਸੀਂ ਕਿਉਂ ਕਮੈਂਟ 'ਤੇ 200 ਰੁਪਈਆ ਮੰਗਦੇ ਆ ਭਾਈ, ਤੁਸੀਂ ਕਿਉਂ ਗੂਗਲ ਪੇ ਦਾ ਨੰਬਰ ਦੇ ਰਹੇ ਹੋ ਉੱਥੇ ਤੁਸੀਂ ਵੀ ਸਾਡੇ ਇਸ ਨੰਬਰ ਦੇ ਉੱਤੇ ਤੁਸੀਂ ਗੂਗਲ ਪੇ ਕਰੋ ਸਾਨੂੰ ਸਟਾਰ ਭੇਜੋ ਤੁਹਾਡਾ ਅਸੀਂ ਕਮੈਂਟ ਉੱਤੇ ਸ਼ੋਅ ਕਰਾਂਗੇ, ਕਿਉਂ ਕਮੇਟੀ ਨੂੰ ਕਮੇਟੀ ਕੋਲ ਪੈਸੇ ਨਹੀਂ ਹੈਗੇ ਜੀ, ਕਮੇਟੀ ਚੈਨਲ ਚਲਾਉਂਦੀ ਆ ਪੈਸਿਆਂ ਵੱਲ ਚਲਾਉਂਦੀ ਆ। ਇੱਕ ਅੱਜ ਹੋਰ ਦੇਖੀ ਆ ਜਿੱਥੇ ਰਮਾਲਾ ਸਾਹਿਬ ਚੜ੍ਹਦੇ ਆ, ਅੱਜ ਉੱਥੇ ਕਿਸੇ ਭਰਾ ਨੇ ਜਹਾਜ਼ ਚੜ੍ਹਾਇਆ ਆ, ਪਹਿਲਾਂ ਜਹਾਜ਼ ਸਾਡੇ ਤੱਲਣ ਸਾਹਿਬ ਚੜ੍ਹਦੇ ਇੱਥੇ ਕਿਤੇ ਮਾਣ ਮਰਿਆਦਾ ਹੁੰਦੀ ਬਾਬਾ ਨਿਹਾਲ ਸਿੰਘ ਦੇ ਗੁਰਦੁਆਰਾ ਸਾਹਿਬ 'ਚ ਇੱਥੇ, ਪਰ ਹੁਣ ਦਰਬਾਰ ਸਾਹਿਬ ਦੇ ਵਿੱਚ ਇਹ ਪ੍ਰਚਲਿਤ ਨਾ ਹੋ ਜਾਵੇ, ਵੱਧ ਤੋਂ ਵੱਧ ਜਿਹੜੇ ਭਰਾ ਸਾਡੇ ਜਿਹੜੇ ਵੀ ਉੱਥੇ ਕਮੈਂਟ ਕਰਦੇ ਆ ਜਾਂ ਜਿਹੜੇ ਚਿੱਠੀਆਂ ਲਿਖਦੇ ਜਾਂ ਜਿਸ ਨੂੰ ਮਿਲਦੇ ਆ ਉਹਨੂੰ ਕਹੋ ਕਿ ਉੱਥੇ ਜੋ ਸਾਡੀ ਪਰੰਪਰਾ ਆ, ਜੋ ਸਾਡੇ ਸਿਧਾਂਤ ਆ, ਮਾਣ ਮਰਿਆਦਾ ਆ, ਉਹੀ ਲਾਗੂ ਰਹਿਣ ਦਿਓ। ਜਹਾਜ਼ਾਂ ਨੇ ਬਹੁਤ ਘਰ ਖਾਲੀ ਕਰਤੇ ਆ, ਜਹਾਜ਼ ਬਹੁਤ ਚੜ੍ਹਾਤੇ ਆ, ਖੰਡ ਪਾਠ ਬਹੁਤ ਕਰਾ ਕੇ ਸੁੱਖਾਂ ਸੁੱਖ ਰਹੀਆਂ, ਹੁਣ ਪੰਜਾਬ 'ਚ ਰਹਿਣ ਦਾ ਸੋਚ ਕੇ
ਬਹੁਤ ਚਲੇ ਗਏ ਬਾਹਰ ਆਪਣੇ, ਹੁਣ ਪੰਜਾਬ ਚ ਰਹੀਏ ਕਿਉਂਕਿ ਪੰਜਾਬ ਘੱਟ ਗਿਣਤੀ ਚ ਆ ਗਏ ਆ। ਪੰਜਾਬ ਚ ਬਾਹਰਲੀਆਂ ਕੌਮਾਂ ਬਾਹਰਲੀਆਂ ਜਾਤਾਂ ਆ ਕੇ ਜ਼ਿਆਦਾ ਵੱਸ ਗਈਆਂ ਆ। ਹੁਣ ਆਪਾਂ ਜਹਾਜ਼ ਉੱਥੇ ਦਰਬਾਰ ਸਾਹਿਬ ਚੜ੍ਹਾਵਾਂਗੇ ਅਤੇ ਫਿਰ ਵੀ ਉੱਥੇ ਲਾਈਨ ਲੱਗ ਜਾਣੀ ਜਹਾਜ਼ਾਂ ਦੀ ਵੀ। ਮੇਰੀਆਂ ਦੋ ਗੱਲਾਂ ਤਾਂ ਮੈਂ ਤੁਹਾਨੂੰ ਬੇਨਤੀ ਕਰਦਾ, ਜਦੋਂ ਵੀ ਲਾਈਵ ਚੱਲਦਾ ਹੁੰਦਾ ਆ ਉਹ ਪ੍ਰਬੰਧਕ ਪੜ੍ਹਦੇ ਹੋਣਗੇ, ਕਮੈਂਟ ਜ਼ਰੂਰ ਕਰਿਆ ਕਰੋ ਮੇਰੇ ਭਰਾ, ਜਿਹੜੇ ਇੱਕ ਦੋ ਸਟਾਰ ਮੰਗਦੇ ਤੁਹਾਡੇ ਤੋਂ, ਉਹ ਸਟਾਰ ਮੰਗੇ ਮੇਰੇ ਵਰਗਾ, ਠੀਕ ਹੈ ਨਾ ਬਾਈ। ਉਹ ਤਾਂ ਮੈਨੂੰ ਗੱਲ ਸਮਝ ਆਉਂਦੀ ਆ ਵੀ ਭਾਈ ਆਮ ਜ਼ਰੂਰਤਾਂ ਆ, ਜਿਹੜੀ ਸ਼੍ਰੋਮਣੀ ਕਮੇਟੀ ਆ ਐਡਾ ਵੱਡਾ ਪ੍ਰਬੰਧ ਹੈ ਉਹਨਾਂ ਦੇ ਕੋਲ, ਇੰਨੀ ਸਿੱਖ ਸੰਗਤ ਉੱਥੇ ਮਦਦ ਕਰਦੀ ਰੁਪਈਏ ਚੜ੍ਹਾਉਂਦੀ ਆ, ਉਹ ਕਿਉਂ ਮੰਗਣ ਭਾਈ, ਉਹ ਮੰਗਦੇ ਕਿਉਂ ਬਣ ਜਿਹੜਾ ਦੇਣ ਵਾਲਾ ਘਰ ਆ, ਜਿੱਥੋਂ ਸਭ ਲੋਕਾਂ ਨੇ ਮੰਗਣਾ ਆ, ਹੈ ਉਹ ਤਾਂ ਗੁਰੂ ਰਾਮਦਾਸ ਦਾ ਘਰ ਆ, ਸਾਡੇ ਗੁਰੂ ਸਾਹਿਬ ਲੋਕਾਂ ਨੂੰ ਦਿੰਦੇ ਉੱਥੇ ਬਾਦਸ਼ਾਹ ਮੰਗਣ ਜਾਂਦੇ ਆ, ਅਤੇ ਇਹ ਆਪ ਭਿਖਾਰੀ ਬਣੇ ਪਏ ਆ। ਉੱਥੇ ਜ਼ਰੂਰ ਕਮੈਂਟਾਂ 'ਚ ਧਿਆਨ ਰੱਖੋ ਮੇਰੇ ਭਰਾ, ਉੱਥੇ ਜ਼ਰੂਰ ਉਹਨੂੰ ਟੋਕੋ, ਕਿਉਂਕਿ ਉੱਥੇ ਆਪਣੇ ਕੇ ਬੈਠੇ ਆ, ਉਹ ਦੂਜਿਆਂ ਦੇ ਦੇਖ ਲੈਂਦੇ ਆ ਕਿ ਹਾਂਜੀ ਇਹਨਾਂ ਨੇ ਮੰਗਿਆ ਆ, ਉਹ ਮੇਰੇ ਵਾਲਾ ਮੰਗੇ ਸਰਦਾ ਆ, ਕਿਉਂਕਿ ਮੇਰੇ ਵਾਲੇ ਕਹਿੰਦੇ ਫੇਸਬੁੱਕਾਂ ਨੂੰ ਇਹਦੇ 100 ਸਿਆਪੇ ਕਰਨੇ ਪੈਂਦੇ ਆ, ਜੇ ਉਹ ਲਾਈਵ ਚਲਾਉਂਦੇ ਆ ਤਾਂ ਇਹਨੂੰ ਹੁੰਦਾ ਵੀ ਸਾਨੂੰ 4 ਪੈਸੇ ਆਏ ਆ, ਇਹ ਕੁਝ ਵੀ ਨਹੀਂ ਕਹਿੰਦੇ, ਮਾੜੀ ਮੋਟੀ ਰਿਪੋਰਟ ਉਹੀ ਖਾ ਜਾਂਦੇ ਆ। ਜੇ ਇਹਨਾਂ ਕੋਲ ਪੈਸੇ ਨਾ ਜਾਣ ਤਾਂ ਫਿਰ ਇਹ ਨਕੀਰਖਾ ਨਿੱਕੀ ਨਿੱਕੀ ਗੱਲ ਦੇ ਉੱਤੇ ਐਵੇਂ ਵੀ ਆਹ ਥੋੜ੍ਹੀ ਗਲਤ ਆ ਜੀ, ਥੋੜ੍ਹੀ ਵੀਡੀਓ ਗਲਤ ਆ ਜੀ, ਤੁਸੀਂ ਆਹ ਗਲਤ ਸ਼ਬਦ ਬੋਲਤਾ ਜੀ, ਇਹ ਕਮਿਊਨਿਟੀ ਸਟੈਂਡ ਦੇ ਖਿਲਾਫ ਆ, ਉਹ ਤਾਂ ਬਾਬੇ ਦੀ ਬਾਣੀ ਚੱਲਣੀ ਉੱਥੇ ਤਾਂ, ਉਹ ਕਿਉਂ ਭਾਈ ਪੈਸੇ ਮੰਗਦੇ ਆ। ਅਤੇ ਇੱਕ ਜਿਹੜਾ ਜਹਾਜ਼ ਚੜ੍ਹਾਉਣੇ ਆ ਮੇਰੇ ਭਰਾ ਨੂੰ ਬੇਨਤੀ ਆ ਵੀ ਜਹਾਜ਼ ਵੀ ਲੈ ਕੇ ਜਾਂਦੇ ਆ ਕਿ ਇਹ ਨਾ ਲੈ ਕੇ ਜਾਓ, ਘਰ ਤੋਂ ਘੱਟ ਜਹਾਜ਼ ਆ ਜਿਹੜੇ ਤੁਸੀਂ ਆਪਣੇ ਪਿੰਡ ਦੇ ਲੋਕਲ ਗੁਰੂ ਘਰੇ ਚੜ੍ਹਾ ਦਿਓ, ਜੇ ਕਿਤੇ ਥੋੜ੍ਹੀ ਛੱਡਦਾ ਆ ਕਿਤੇ ਆਪਣੇ ਘਰੇ ਰੱਖ ਲਓ, ਜਵਾਕਾਂ ਨੂੰ ਖੇਡਣ ਨੂੰ ਦੇ ਦਿਓ। ਉੱਥੇ ਤਾਂ ਰਮਾਲਾ ਸਾਹਿਬ ਵੀ ਨਹੀਂ ਸੂਤ ਆ ਰਹੇ, ਉੱਥੇ ਤਾਂ ਦੇਖੋ ਕਿੰਨਾ ਲੋਕ ਰੌਲਾ ਪਾਉਂਦੇ ਆ ਕਿ ਆਹ ਰਮਾਲਾ ਕਿੱਥੇ ਗਿਆ ਜੀ, ਆਹ ਚੰਦੋਆ ਸਾਹਿਬ ਕਿੱਥੇ ਗਿਆ। ਸੋ ਭਰਾਵੋ ਇਹ ਨਵੀਆਂ ਰੀਤਾਂ ਨਾ ਤੋਰੋ। ਹਾਂ ਜਿਹਦੇ ਹੁਣ ਪੈਨ ਆ ਗਿਆ ਜਿਹਦੇ ਉੱਤੇ 200 ਸਟਾਰ ਭੇਜਤਾ, ਇੱਥੇ ਕਿਸੇ ਨੂੰ ਭੇਜਣਾ ਸਾਡੇ ਭਰਾਉਣ ਕੀ ਔਖਾ, ਜਿਹੜੇ ਲੱਖ ਰੁਪਈਆ ਦਾਨ ਕਰਦੇ ਆ ਗੁਰੂ ਘਰ ਨੂੰ ਉਹਨੂੰ 200 ਸਟਾਰ ਭੇਜਣਾ ਕੀ ਔਖਾ ਆ, ਪਰ ਪੈਨ ਕਰਾਉਣਾ ਕਮੈਂਟ ਆਪਣਾ ਉਹ ਵੀ ਗੁਰੂ ਰਾਮਦਾਸ ਦੇ ਘਰੇ, ਇਹ ਕੋਈ ਚੰਗੀ ਗੱਲ ਮਾਣ ਮਰਿਆਦਾ ਵਾਲੀ ਗੱਲ ਨਹੀਂ, ਕਿਉਂਕਿ ਗੁਰੂ ਰਾਮਦਾਸ ਤਾਂ ਸਭ ਕੁਝ ਦੇਣ ਵਾਲਾ ਆਪਾਂ ਨੂੰ ਉਹੀ ਆ, ਅਤੇ ਆਪਾਂ ਉੱਥੇ ਪੈਨ ਕਰਾਉਣੇ ਕੌਣ ਹੁੰਦੇ ਹਾਂ। ਮੇਰੀ ਬੇਨਤੀ ਆ ਕਿ ਜਦੋਂ ਹੁਣ ਵੀ ਲਾਈਵ ਚੱਲਦਾ ਹੋਊਗਾ ਥੱਲੇ ਆਪਸ਼ਨ ਆਉਂਦੀ ਹੋਊਗੀ, ਉੱਥੇ ਜ਼ਰੂਰ ਕਮੈਂਟ ਕਰੋ, ਉਹਨੂੰ ਸਕਰੀਨਸ਼ਾਟ ਲਾ ਕੇ ਭੇਜੋ ਕਿ ਆਹ ਤੁਹਾਡਾ ਕੰਮ ਆ ਜਿਹੜਾ ਗਲਤ ਆ। ਗੁਰਪ੍ਰੀਤ ਧਾਲੀ ਬਾਈ ਸਤਿ ਸ਼੍ਰੀ ਅਕਾਲ ਆ, ਹਰਜਿੰਦਰ ਬਾਈ ਸਤਿ ਸ਼੍ਰੀ ਅਕਾਲ ਆ, ਸੰਧੂ ਸਾਹਿਬ ਸਤਿ ਸ਼੍ਰੀ ਅਕਾਲ, ਜਿੰਨੇ ਸਾਰੇ ਸਤਿਕਾਰਯੋਗ ਭੈਣ ਭਰਾ ਆ, ਤੁਹਾਡਾ ਦਿਲੋਂ ਧੰਨਵਾਦ ਆ, ਬਾਬਾ ਤੁਹਾਨੂੰ ਖੁਸ਼ ਰੱਖੇ, ਇਹ ਮੇਰੀ ਅਰਦਾਸ ਆ। ਬਾਕੀ ਕੱਲ੍ਹ ਨੂੰ ਆਪਾਂ ਕੋਈ ਨਹੀਂ, ਆਪਣੇ ਜਿਹੜੇ ਪੁਰਾਣੇ ਮੁੱਦੇ ਆਪਾਂ ਉਹੀ ਚੱਕਣੇ, ਅੱਜ ਤਾਂ ਮੇਰੀ ਸਕੀਮ ਸੀ ਮਲੀ ਕਿ ਬੂਟੇ ਦੇ ਆਪਾਂ ਬੂਟੇ ਦੇ ਪੱਤੇ ਗਿਣੀਏ, ਟਾਹਣੀਆਂ ਗਿਣੀਏ, ਪਰ ਫਿਰ ਵੀ ਆਪਾਂ ਉਹ ਜਿਹੜੀ ਕਹਿੰਦਾ ਢੀਠਪੁਣਾ ਜਿਹੜੀ ਬਸ਼ਰਮੀ ਆ ਉਹ ਆਪਣੇ 'ਚ ਨਹੀਂ ਆ ਸਕਦੀ। ਆਪਾਂ ਲੱਖਾਂ ਕੋਸ਼ਿਸ਼ਾਂ ਕਰ ਲਈਏ ਵੀ ਜਿਵੇਂ ਇਹ ਕਰਦੇ ਕੰਜਰਖਾਨਾ, ਆਪਾਂ ਨਹੀਂ ਕਰ ਸਕਦੇ, ਕਿਉਂਕਿ ਆਪਣੇ ਨਾਲ ਉਹ ਭੈਣ ਭਰਾ ਸੁਹਿਰਦ ਜੁੜੇ ਆ ਜਿਹੜੇ ਪੰਜਾਬ ਦੀ ਪੀੜ ਰੱਖਦੇ ਆ, ਦਰਦ ਰੱਖਦੇ ਆ। ਜਦੋਂ ਮਨਾਂ 'ਚ ਦਰਦ ਹੋਵੇ, ਹੈ ਗੱਭਰੂ ਪੁੱਤ ਮਰਦੇ ਹੁਣ ਕਰਜ਼ੇ ਨਾਲ, ਕੈਂਸਰ ਨਾਲ, ਅੱਜ ਦੇਖੋ ਕਿੱਡੀ ਦੁਖਾਂਤ ਦੀ। ਮੈਂ ਪਹਿਲੇ ਤਾਂ ਗੱਲ ਕਹੀ ਸੀਗੀ ਵੀ ਜਦੋਂ ਹੜ੍ਹਾਂ ਦਾ ਪਾਣੀ ਪਿਛਾਂਹ ਹਟੂਗਾ ਉਦੋਂ ਬਾਅਦ 'ਚ ਦੁਖਾਂਤ ਸ਼ੁਰੂ ਹੋਣਗੇ। ਅੱਜ ਕਿਸੇ ਭਰਾ ਨੇ 15 ਕਿੱਲੇ ਠੇਕੇ 'ਤੇ ਲਏ ਸੀ ਜ਼ਮੀਨ ਦੇ, ਉਹਨੇ ਦੂਜੀ ਵਾਰੀ ਬਾਂਹ ਲਾਇਆ, ਦੋਨੇ ਵਾਰੀ ਪਾਣੀ ਨੇ ਮਾਰ ਦਿੱਤਾ, ਅਤੇ ਅੱਜ ਉਹ ਭਰਾ ਖੁਦਕੁਸ਼ੀ ਕਰ ਗਿਆ ਪੰਚਲਾ ਦੇ ਕੋਲ। ਅਤੇ ਜਦੋਂ ਇੱਦਾਂ ਦੇ ਸਾਡੇ ਨਾਲ ਅੱਗੇ ਜਾ ਕੇ ਸਾਨੂੰ ਬਹੁਤ ਦੁਖਾਂਤ ਮਿਲਣੇ ਆ, ਜਿਹੜੇ ਵੀ ਭੈਣ ਭਰਾਵਾਂ ਦੀ ਜ਼ਮੀਨ ਆਪਣੇ ਹੜ੍ਹਾਂ ਵਿੱਚ ਆਈ ਆ, ਸਾਡਾ ਸਭ ਦਾ ਬਣਦਾ ਹੈ ਕਿ ਆਪਾਂ ਸਾਰੇ ਭੈਣ ਭਰਾ ਕਰਕੇ ਆ ਕੇ ਉਹਨਾਂ ਨੂੰ ਸੰਭਾਲੀਏ, ਇੱਕ ਦੂਜੇ ਦੇ ਨਾਲ ਆਪਾਂ ਜਿਵੇਂ ਖੜੀਏ। ਕਈ ਵਾਰੀ ਕਿਸੇ ਨੂੰ ਹੌਸਲਾ ਦੇਣ ਨਾਲ ਬਹੁਤ ਵੱਡੀ ਗੱਲ ਹੋ ਜਾਂਦੀ ਆ, ਸੱਚੇ ਪਾਤਸ਼ਾਹ ਪਰਮਾਤਮਾ ਆਪਣੇ ਵਿੱਚ ਤਾਂ ਉਹ ਜਿਹੜੀ ਪੰਜਾਬੀਆਂ ਵਿੱਚ ਤਾਂ ਵੱਡੀ ਗੱਲ ਆ ਕਿ ਯਾਰ ਕੋਈ ਗੱਲ ਨਹੀਂ ਕਿੱਥੇ ਮਰ ਚੱਲੇ ਹਾਂ, ਇੰਨੀ ਗੱਲ ਕਹਿਣ ਦੇ ਬੰਦਾ ਜਿਉਂਦਾ ਹੋ ਜਾਂਦਾ ਆ। ਸੋ ਭਰਾਵੋ ਜਿੰਨੇ ਆਪਣੇ ਭੈਣ ਭਰਾ ਰਿਸ਼ਤੇਦਾਰ ਆ, ਜਿੰਨੇ ਵੀ ਉਹਨਾਂ ਲੋਕਾਂ ਨੂੰ ਦੇਖੋ, ਹੌਸਲੇ ਦਿਓ, ਕੋਈ ਗੱਲ ਨਹੀਂ ਯਾਰ, ਇਹ ਸਾਨੂੰ ਅਗਲਾ ਸਾਲ ਸੀ, ਸਾਡੇ ਕੋਲ ਤਾਂ ਬਹੁਤ ਉਦਾਹਰਨ ਹੈ ਦੇਣ ਨੂੰ ਕਿ ਦੇਖੋ ਸਾਡੇ ਗੁਰੂ ਸਾਹਿਬ ਨੇ ਆਪਣਾ ਪਰਿਵਾਰ ਵਾਰ ਦਿੱਤਾ ਕੌਮ ਪਿੱਛੇ ਯਾਰ, ਹੈ ਬਾਬਾ ਬੰਦਾ ਸਿੰਘ ਬਹਾਦਰ ਦੀ ਕੁਰਬਾਨੀ ਕਿੰਨੀਆਂ ਸਾਡੀਆਂ ਸ਼ਹਾਦਤਾਂ ਆ, ਇਹ ਦੱਸਣ ਵਾਸਤੇ ਆ, ਹੌਸਲਾ ਦਿਵਾਉਣ ਵਾਸਤੇ ਆ। ਮੈਂ ਉਮੀਦ ਕਰਦਾ ਕਿ ਮੇਰੇ ਭੈਣ ਭਰਾ ਸਾਰੇ ਇਸ ਪਾਸੇ ਨੂੰ ਜ਼ਰੂਰ ਤੁਰਨਗੇ, ਕਿਉਂਕਿ ਇਹ ਆਪਣੇ ਵਾਸਤੇ ਬਹੁਤ ਜ਼ਰੂਰੀ ਆ। ਖੁਦਕੁਸ਼ੀਆਂ ਇਹ ਸਾਡਾ ਪਹਿਲਾਂ ਲੱਕ ਥੋੜੀਆਂ, ਕਿੰਨਾ ਨੁਕਸਾਨ ਸਾਡਾ ਪਹਿਲਾਂ ਹੋਇਆ ਆ। ਸੋ ਭਰਾਵੋ ਇਹ ਗੱਲਾਂ 'ਤੇ ਜ਼ਰੂਰ ਆਪਾਂ ਧਿਆਨ ਦੇਈਏ, ਆਪਾਂ ਇਹਨਾਂ ਬੂਟਿਆਂ ਤੋਂ ਕੀ ਲੈਣਾ ਆ, ਇਹ ਬੂਟੇ ਸਾਡੀ ਜ਼ਿੰਦਗੀ 'ਚ ਅੱਜ ਵੀ ਸੁੱਕੇ, ਇਹ ਕੱਲ੍ਹ ਵੀ ਸੁੱਕੇ, ਜਿਹੜੇ ਗੁਰੂ ਦੀ ਗੋਲਕ ਦੇ ਉੱਤੇ ਦੇਖੋ ਰੱਜੇ ਨਹੀਂ, ਇੰਨਾ ਕੋਈ ਸੱਚੇ ਪਾਤਸ਼ਾਹ ਨੇ ਦਿੱਤਾ ਆਪਣਾ ਅਮਰ ਦੀ ਦਾਤ ਬਖਸ਼ੀ, ਬਗਾਨੇ ਮੁਲਕਾਂ ਦੀ ਸੈਰ ਕਰਵਾਈ, ਮਾਣ ਤਾਣ ਸਨਮਾਨ ਦਵਾਇਆ। ਬਾਈ ਆਹ ਹੁਣ ਵੀਰ ਨੇ ਕਮੈਂਟ ਕੀਤਾ ਆ ਕਿ ਬਾਈ ਤੇਰੀ ਲੁੱਕ ਬਹੁਤ ਸੋਹਣੀ ਲੱਗਦੀ ਆ, ਡਾਕਟਰ ਜੇ ਕਾਲ ਆ ਨਾ ਪਤਾ ਨਹੀਂ ਭਰਾ ਦਾ ਕੀ ਹੋਣਾ ਹੋਰ। ਤਾਂ ਮੈਂ ਕਹਿੰਦਾ ਵੀਰੇ ਇਹੀ ਤਾਂ ਲੁੱਕ ਆ, ਇਹੀ ਤਾਂ ਭੁੱਲੇ ਰਹੇ, ਇਹੀ ਤਾਂ ਮੂੰਹ ਸਿਰ ਮਨਾ ਕੇ ਲੱਗਦਾ ਸੀਗਾ ਕਿ ਬਹੁਤ ਸੋਹਣੇ ਲੱਗਦੇ ਆ। ਇਹ ਵੀ ਸੱਚੇ ਪਾਤਸ਼ਾਹ ਪਰਮਾਤਮਾ ਦੀ ਰਹਿਮਤ ਹੋਈ ਆ, ਕਿਰਪਾ ਹੋਈ ਆ, ਅਤੇ ਸੱਚਾ ਸਤਿਗੁਰੂ ਬਣਾ ਕੇ ਰੱਖੇ ਉਹਦੇ ਹੋ ਜਗੇ, ਕਿਉਂਕਿ
परमात्मा ने जे जिंदगी दिती सी आपां नूं वी चंगे काम करन वास्ते, नाम जपण वास्ते, इंसानियत वास्ते, है मनुख दी सेवा करन वास्ते, ते आपां तां आपणे छज्जे खब्बे करन लग पए आ। कहिंदा साफ तो सूरत रब बनाई ते बेईमान ने भन्न गवाई। ओ मेरे वर्गे बेईमान उदों फिर पता नहीं की सोचदे आ, पर मैं उन्हां भरावां दा दिलों धन्नवाद करदा जिहड़े लाइव ते आ के पोस्टां ते आ के अरदासां कीतियां। ये जे ये रूप मिले तो यह भी इन्हें पिछे भी मेरे भैन भरावों अरदासा या दुआवें आ, क्योंकि किसी बात तो भाई कोई नहीं करता। पर मैं तो धन्यवाद करता कि जिन्होंने अज तक, क्योंकि जिहड़े पिंडां तो आने जिहड़े घर तो आने भाई उत्थे किसी की घर दे गल सानू तैयार नहीं गए, तो तुसीं रोज़ भरावों ने सुन के साथ दिता, हिम्मत वधाई आ, नाल तोरिया खिच के, तो भाई बराबर दे कीता दुनिया दे, थोड़ा दिलों धन्यवाद आ। ये रूप आ सच्चे पातशाह परमात्मा का, जी कोई गल नहीं सच्चे पातशाह सब ते कृपा करन महाराज, ते जिन्होंने अरदासां कीतियां दुआवां कीतियां दिलों धन्नवाद सारे भरावां दा। गुरजीत भाई सत श्री अकाल, हरजिंदर भाई सत श्री अकाल, गुरप्रीत सिंह गैल भाई सत श्री अकाल, दिलों धन्नवाद सब दा। कोई गलती गुस्ताखी, कई बार शब्द गलत बोले तो उच्चा नीवा बोले जाता है, क्योंकि महाराज सच्चे पातशाह जिथे बख्शन योग आ उत्थे गुरु की संगत, गुरु के प्यारे लाडले सिख वह भी बख्शन योग आ, तो तुम सारे सत्कार योग आ मेरे सच्चे पातशाह, तुहाडे ते मेहर रखे सारे भरा आप हंसते वसते रहिए, साडा पंजाब खुशियां रंगला पंजाब जो आप देखते सके वह बने, इन्होंने कंगला पंजाब बनाता, हुण तां तंगला पंजाब बनाता, नशेड़ी पंजाब बनाता। सच्चा सतगुरु कृपा करे कि फिर तो असी जिहड़ा साडा पंजाब सीगा ओही पंजाब बने। सो जिउंदे वसदे रहो वीरो, बाबा खुश रखे तुहानू।